नानक दास बोले जो बलावो त्यों नानक दास बोले जुगो जुग अटल चवर शतर तख्तां दे मालक तन तन श्री गुरु ग्रंथ साहिब महाराज जी दी अमृतमई गोद विच अमृत वेला सच नाउ वडियाई विचार करमी आवे कपड़ा नदरी मोख द्वार अमृत वेले दे दीवाना दे विच हाजरियां भर के अमृतमई बाणी श्री आशा जी दी वार दे कीर्तन अपरन सहबां दा मुख वाक जो अज दे दिन दा सिख वास्ते लैसन है सिख दे जीवन दी सिख्या है सरवण करके जीवन सफला कर रहे हैं। खत्री ब्राह्मण सूद वैश उपदेश चौं वर्णा को सांझा ऐसे दीन दयाल सतगुरु गुरु ग्रंथ साहिब महाराज जी दी गोद विच सजे हुए सारे ही गुरु प्यारे आओ इको वारी कहण ते असीस प्राप्त करिए गज के फतेह बुलाओ जी वाहे गुरु जी का खालसा वाहे गुरु जी की फतेह। अति सन्मान योग गुरु प्यारिया ने डिठे सबे थाम नहीं तुद जिहा धन धन रामदास गुर जिन सिरिया तिने सवारिया बैठा सोडी पातशाह रामदास सतगुरु कहावे। सो प्रेरणा कीती है कि गुरु रामदास महाराज जी दे दर दियां रहमतां दे बारे दसिया जावे। गुरु रामदास महाराज जी दी पूरे संसार विच इस वेले बख्शिश रहमत वरत रही है और जिन्हां दा जीवन जदों गुरु रामदास महाराज जी दे चरणां विच गए ते किवें बदल गया कुछ क विचारां तो बाद उन्हां दे जीवन बारे भी दसण दा यतन करांगे। अमृत सर सतगुरु सतवादी जित नाते कौआ हंस होवे। ये जिहड़ा कां रूपी मन है ना ये बाणी रूपी सरोवर दे विच जदों जुड़दा है ते इस जिहड़ा शरीर है ये काया कल्प हो जांदी है जीवन बदल जांदा है जीवन बदल जांदा है। मैं बेनती करां श्री रविंद्र नाथ टैगोर जी जदों अपने पिता श्री रजिंद्र नाथ टैगोर दे नाल सचखंड श्री हरिमंदर साहब मत्था टेकन वास्ते गए ते ओ आप लिखदे ने बड़ा साहित्य लिखिया उन्होंने और उन्होंने ये भी पुछया गया सीगा कि तुसी देश दा राष्ट्रीय गीत लिखिया है ते जे तुहानू अंतरराष्ट्रीय गीत लिखना पवे तो उन्होंने कहा वो तो मेरा गुरु बाबा नानक लिख के जा चुका है गगन में थाल रव चंद दीपक बने तारका मंडल जनक मोती। सो ये पूरा शब्द जड़ा है ये पूरे विश्व नू पूरे संसार नू कलावे विच लैंदा है पर बचपन सीगा बचपन विच दसदे ने जदों मैं धन गुरु रामदास महाराज जी दे चरणा विच गया नतमस्तक होया मेरा मन जुड़ गया मेरा बाणी नाल प्यार पैदा हो गया। अज जिहड़े अज जपजी तो दूर ने गुरु नानक साहब जी दे हिरदे तो दूर ने जिहड़े अज सिख तां मेरे वर्गे कहारे ने
ਜੇ ਜ਼ਿੰਦਗੀ ਨਿਕਲ ਗਈ ਆ, ਜਪਜੀ ਸਾਹਿਬ ਦੇ ਭਾਵ ਅਰਥ ਹੀ ਨਹੀਂ ਪੜੇ। ਕਿ ਜਪਜੀ ਸਾਹਿਬ ਦੇ ਭਾਵ ਅਰਥ ਕੀ ਨੇ, ਕਿਤੇ ਪਹਿਲੀ ਪੌੜੀ ਪੜ੍ਹ ਕੇ ਦੇਖ ਲਓ, ਪਹਿਲਾ ਸ਼ਲੋਕ ਪੜ੍ਹ ਕੇ ਦੇਖ ਲਓ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਸੀਂ ਸਮੇਂ ਨੂੰ ਤਿੰਨ ਜਗ੍ਹਾ ਡਿਵਾਈਡ ਕਰਦੇ ਹਾਂ। ਸਾਡੇ ਬੱਚੇ ਵੀ ਇਸ ਗੱਲ ਨੂੰ ਪੜ੍ਹਦੇ ਨੇ ਤੇ ਉਹ ਦੱਸਦੇ ਹੋਣਗੇ ਕਿ ਇੱਕ ਪਾਸਟ ਹੈ, ਇੱਕ ਪ੍ਰੈਜੈਂਟ ਹੈ, ਇੱਕ ਫਿਊਚਰ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸਮੇਂ ਨੂੰ ਆਦਿ ਸੱਚ, ਜਦੋਂ ਟਾਈਮਲੈਸ ਸੀਗਾ, ਜਦੋਂ ਟਾਈਮ ਹੀ ਨਹੀਂ ਸੀਗਾ, ਉਸ ਬਾਰੇ ਵੀ ਦੱਸਿਆ ਹੈ। ਔਰ ਪਹਿਲੀ ਪੌੜੀ ਜਿਹੜੀ ਹੈ ਮਨੁੱਖ ਨੂੰ ਬੜਾ ਗਿਆਨ ਦਿੰਦੀ ਹੈ, ਬਹੁਤ ਗਿਆਨ ਪ੍ਰਦਾਨ ਕਰਦੀ ਹੈ। ਔਰ ਘੜੀਏ ਸ਼ਬਦ ਸੱਚੀ ਟਕਸਾਲ, ਇਹ ਵੀ ਤਾਂ ਅਸੀਂ ਪੜ੍ਹਨਾ ਸੀਗਾ ਕਿ ਉਹ ਕਿਹੜੀ ਟਕਸਾਲ ਹੈ, ਕਿਹਦੇ ਨਾਲ ਸਾਡਾ ਮਨ ਘੜਿਆ ਜਾਣਾ ਹੈ। ਔਰ ਇਹ ਵੀ ਮੈਂ ਬੇਨਤੀ ਕਰਾਂ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾ ਤਾਰ। ਕਿੱਡਾ ਵੱਡਾ ਭਾਣਾ ਮੰਨਣ ਵਰਗਾ ਵੱਡਾ ਜਿਗਰਾ ਜਿਹੜਾ ਸਿੱਖ ਦੇ ਕੋਲ ਜਪਜੀ ਪੜਨ ਦੇ ਨਾਲ ਆ ਜਾਂਦਾ। ਸਰੀਰ ਦੇ ਦੋ ਫਾੜ ਹੋ ਜਾਂਦੇ ਨੇ ਪਰ ਜਪਜੀ ਹਿਰਦੇ ਤੋਂ ਨਹੀਂ ਜਾਂਦੀ, ਜਪਜੀ ਆਖਰੀ ਸਵਾਸਾਂ ਤੱਕ ਰਹਿੰਦੀ ਹੈ। ਕਿੰਨੇ ਗੁਰੂ ਪਿਆਰੇ ਜਿਨ੍ਹਾਂ ਦਾ ਆਖਰੀ ਸਮਾਂ ਜਪਜੀ ਸਾਹਿਬ ਦੇ ਨਾਲ ਜੁੜਿਆ ਜਿਹੜਾ ਉਹ ਬਤੀਤ ਹੁੰਦਾ। ਔਰ ਸ੍ਰੀ ਰਵਿੰਦਰ ਨਾਥ ਟੈਗੋਰ ਬਾਣੀ ਨਾਲ ਜੁੜੇ ਰਹੇ, ਔਰ ਜਦੋਂ ਉਹਨਾਂ ਨੂੰ ਗਿਆਨ ਸੰਤ ਕਵੀ ਕਿਹਾ ਜਾਂਦਾ, ਸ੍ਰੀ ਰਵਿੰਦਰ ਨਾਥ ਟੈਗੋਰ ਨੂੰ ਜਦੋਂ ਉਹਨਾਂ ਨੂੰ ਗਿਆਨ ਹੋਇਆ, ਉਸ ਵੇਲੇ ਉਹ ਜਪਜੀ ਪੜ੍ਹ ਰਹੇ ਸਨ। ਔਰ ਅਸੀਂ ਤਾਂ ਪਹਿਲੀ ਪੌੜੀ ਤੇ ਜੀਵਨ ਬਤੀਤ ਕਰਨਾ ਸੀਗਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਰਜਾ ਵਾਲਾ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਕੇ ਉਹ ਰਜਾ ਵਾਲਾ ਜੀਵਨ ਜਿਹੜਾ ਉਹ ਬਤੀਤ ਕਰਨਾ ਸੀਗਾ, ਦੁਨੀਆਂ ਨੂੰ ਦੱਸ ਕੇ ਜਾਣਾ ਸੀਗਾ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਜਾਣਿਆ ਹੈ, ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਹਿਰਦਾ। ਇਹ ਗੁਰੂ ਨਾਨਕ ਡਾਕਟਰ ਤਾਰਨ ਸਿੰਘ ਕਹਿੰਦੇ ਨੇ ਕਿ ਜਪਜੀ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਹਿਰਦਾ ਹੈ, ਜਪਜੀ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਜੀ ਨੂੰ ਵੱਖ ਨਹੀਂ ਕਰ ਸਕਦੇ। ਤਾਂ ਸ੍ਰੀ ਰਵਿੰਦਰ ਨਾਥ ਟੈਗੋਰ ਨੇ ਇੱਕ ਗਹਿਰਾ ਸੰਵਾਦ ਕੀਤਾ ਜਪਜੀ ਸਾਹਿਬ ਦੇ ਉੱਤੇ, ਉਹ ਮੈਂ ਪੜ੍ਹਿਆ, ਜਿਹੜਾ ਉਹ ਵੰਡਿਆ ਜਾਂਦਾ ਹੈ ਔਰ ਉਹਨਾਂ ਦੀ ਭਾਸ਼ਾ ਵਿੱਚ, ਹੁਣ ਤਾਂ ਉੜੀਆ ਵਿੱਚ ਵੀ ਉੱਥੋਂ ਦੇ ਸਾਪ ਕੇ ਵੀਰ ਵੰਡ ਰਹੇ ਨੇ ਜਪਜੀ ਸਾਹਿਬ ਦੇ ਅਰਥ। ਤਾਂ ਮੈਂ ਬੇਨਤੀ ਕਰਾਂ, ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਦਿਹਾੜਾ ਸ਼ਤਾਬਦੀ ਰੂਪ 'ਚ ਮਨਾ ਰਹੇ ਹਾਂ ਅਤੇ ਇੱਕ ਓਅੰਕਾਰ ਤੋਂ ਲੈ ਕੇ 18-10-20 ਤੱਕ ਦਰਸ਼ਨ ਨਹੀਂ ਕਰ ਸਕਦੇ, ਅਤੇ ਘੱਟ ਤੋਂ ਘੱਟ ਆਵਾਜ਼ ਮਾਰ ਕੇ ਆਪਣੇ ਬੱਚਿਆਂ ਨੂੰ ਆਪਣੇ ਆਂਢ ਗੁਆਂਢ ਦੇ ਵਿੱਚ, ਅੱਜ ਸਾਰਾ ਸੰਸਾਰ ਡਿਪਰੈਸ਼ਨ ਵਿੱਚ ਹੈ, ਮਨੋਰੋਗੀ ਹੋਇਆ ਪਿਆ ਹੈ। ਜੇ ਸ਼ਾਂਤੀ ਦੀ ਗੱਲ ਕਰਨੀ ਹੈ, ਕੱਲੀ ਮੈਂ ਕਹਿੰਦਾ ਹਿੰਦੁਸਤਾਨ ਵਾਸਤੇ ਗੁਰੂ ਬਾਬੇ ਨਾਨਕ ਨੇ ਅਰਦਾਸ ਨਹੀਂ ਸੀਗੀ ਕੀਤੀ। ਏਮਨਾਬਾਦ ਦੀ ਧਰਤੀ ਤੇ ਜੇ ਬਲੱਦ ਛੱਡ ਹੋਇਆ ਤੇ ਮੇਰੇ ਬਾਬੇ ਨਾਨਕ ਦੀ ਅਰਦਾਸ ਇਹ ਸੀਗੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉਭਰੇ ਤਿੱਤੇ ਲਿਹ ਉਬਾਰ। ਕਿਸੇ ਦੀ ਭਾਸ਼ਾ ਵੱਖਰੀ ਹੋ ਸਕਦੀ ਹੈ, ਕਿਸੇ ਦਾ ਰਸਤਾ ਵੱਖਰਾ ਹੋ ਸਕਦਾ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜਾ ਤੁਹਾਡੇ ਵਿੱਚ ਯਕੀਨ ਰੱਖਦਾ ਹੈ, ਤੇਰੇ ਨਾਮ ਵਿੱਚ ਯਕੀਨ ਰੱਖਦਾ ਹੈ, ਉਹਦੀ ਬੌੜੀ ਕਰੀ, ਉਸਦੀ ਬਾਂਹ ਫੜੀ। ਤੇ ਅਸੀਂ ਤਾਂ ਗੁਆਂਢੀ ਦਾ ਭਲਾ ਸੋਚਣਾ ਕੇਵਲ, ਅਸੀਂ ਤਾਂ ਉਸ ਨੂੰ ਜਪਜੀ ਦੇ ਲੜ ਲਾਉਣਾ, ਉਸਦੀ ਬਾਂਹ ਫੜ ਕੇ ਅਰਦਾਸ ਕਰਨੀ ਹੈ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇੱਕ ਬੰਨੇ ਮਹਾਰਾਜ ਜੀ ਕਹਿ ਰਹੇ ਨੇ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾ ਤਾਰ। ਅਸੀਂ ਤਾਂ ਦਾਤਾਂ ਕੇਵਲ ਇਹ ਵੇਖੀਆਂ ਕਿ ਇਹ ਸੰਸਾਰੀ ਮੈਨੂੰ ਧੀਆਂ ਪੁੱਤਰ ਮਿਲ ਗਏ, ਜਿਹਦੇ ਦੁੱਖ ਤੇ ਭੁੱਖ ਦੀ ਮਾਰ ਹੈ ਇਹ ਵੀ ਉਹਦੀਆਂ ਦਾਤਾਂ ਹੈ, ਪਰ ਇਹਦੇ ਤੋਂ ਛੁਟਕਾਰਾ ਵੀ ਬਾਣੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜੇ ਪੀਸ ਆਫ ਮਾਇੰਡ ਦੀ ਗੱਲ ਕਰਦੇ ਹਾਂ, ਜੇ ਪੀਸ ਆਫ ਵਰਡ ਦੀ ਗੱਲ ਕਰਦੇ ਹਾਂ,
तो केवल ता केवल संसार दे उत्ते गुरु बाबे नानक दा सुनेहा है धन श्री गुरु ग्रंथ साहब महाराज जी दे रूप दे विच। इसे करके मिस्टर मैकालफ नूं जदों इस बाणी ने झंझोड़ दिता, उन्हां दा जदों इस बाणी दे टच विच आए तां उन्हां दा जीवन जिहड़ा है बदल गया। उन्होंने सिख इतिहास भी लिखिया, वह वक्री गल है कि उन्होंने अपना सारा जीवन सिखी नूं समर्पित कर दिता डॉक्टर मिस्टर मैकालफ जी ने, और सारा जीवन ला के गुरु साहब जी के इतिहास नूं बजुर्गों को वडेरिया को जाके रिसर्च करके लिखिया, वो अज छपया भी होया। साडे घरां दे विच ते शायद कोई इतिहास की कोई भी पोथी ना होवे, लाला दौलत राय की किताब असी छत्तीसगढ़ उड़ीसा ते आंध्रा विच वंडी, असी वो हिंदी अंग्रेजी ते तेलुगू भाषा विच वंडी, 5000 तो उपर किताब सानू किसे प्यारे ने छाप दित्ती वंडी, पर वंडी किन्हां नूं, गुरद्वारियां च नहीं वंडी। जिहड़े लोग दूसरे धर्म दे सन, वकील सन, वह दो दिन दे विच किताब स्टडी करके उन्हां दे फोन भी आए कि साडा घर तां गुरु ग्रंथ साहिब महाराज जी की कृपा नाल गुरद्वारे की कंध सांझी है, पर सानू इहो ही पता लगता रहा कि इत्थे बाहर गड्डियां लगियां होईयां, लंगर लगा होया, असीं भी जांदे रहे हैं, पर ठेठ पंजाबी विच बोलदे सन जिहड़े भाई साहब जी आण के सानू समझ भी नहीं लगती सी। और कीता भी असीं वड्डे वड्डे कीर्तन दरबार कीते ते सुनिया ते उस तो बाद चले गए, लेकिन किसी नूं आवाज मार के कदी इस घर दे बारे दसिया नहीं, इन्ने अवेस लिया। मसकीन जी अक्सर क्या करते सन, ज्ञानी संत सिंह जी मसकीन, कि जिहड़ा सिख है ना इहदी सांझ पंजाबी खास तौर ते कहिंदे इहदी सांझ बड़ी झटपट दूसरिआं नाल बन जांदी है, इह सफर करदा होवे इह दूसरिआं नूं कायल कर लैंदा, लेकिन अपने बारे नहीं दसदा, यतन इह करदा है कि मैं दूसरे की बोली बोल लवां, अपना विरसा छड़ दिंदा, उहदी हां विच हां मिलाउणी शुरू कर दिंदा है, जिहड़ी वह बोली बोलदे आ उहनूं बोलण दा यतन करदा है। ते कहिंदे जे किते अपना असीं फर्ज समझिए कि असीं गुरु नानक साहिब जी दे घर पैदा होए हां, असीं सारे ही सिख धर्म दे प्रचारक हाँ, और साडी ड्यूटी बनदी है कि इहनां नूं इह जिहड़ा मेरे कोल महान विरसा है यह धन श्री गुरु ग्रंथ साहिब महाराज जी के रूप दे विच, पहला राग केड़ा है, आखिरी राग केड़ा है, आ तुहाडे कोल डेरा बाबा करम सिंह जी होती मरदान, उत्थे स्कूल च मेरी ड्यूटी लगी 4 तरीक नूं, ते एक सवाल गुरु ग्रंथ साहिब जी दे बारे असीं उहदे विच धार्मिक प्रीख्या विच पाया सीगा कि किहड़े भगत की बाणी 16 रागां विच है। ते जदों असीं विजिट कर रहे सीगे बच्चियां दे विच, तुर फिर रहे सीगे उस स्कूल विच गए, ते एक मुसलमान बच्ची सलमा बच्ची उहदा नां सीगा, मैं पाया भी सीगा वीर जी नूं पता है पोस्ट ते, कि वह खड़ी होके कहन लगी भाई साहब जी अचार नां लिखे सीगे असीं, भगत नामदेव जी, भगत रविदास जी, भगत कबीर जी ते बाबा फरीद जी। उन्हें खड़ी होके गल आखी कि भाई साहब जी दो भगतां दी बाणी 16 रागां विच है, भगत रविदास जी की बाणी 16 रागां विच है और भगत कबीर जी की बाणी 16 रागां विच है। गुरु पंथ नूं ताबिया बिठाया सीगा, गुरु ग्रंथ साहिब जी नूं जानना सीगा, असी तां केवल सहज पाठ करदे हां, बाणी पढ़दे हां, कदी प्यार नाल गुरु ग्रंथ साहिब जी दे कोलों पढ़ के देखिए कि असी बाणी गुरु ग्रंथ साहिब जी दे कोलों पढ़नी है, गुरु ग्रंथ साहिब जी मैनूं की आख रहे ने, जो मैं बोल रहा वह मेरे वास्ते है, मैं सुनना है। गुरु ग्रंथ साहिब महाराज जी के बारे जाणिया ने, किन्ने दुख वाली गल है कि इस तरह के बच्चे, कल भी मैनू मालविया नगर तो ज्ञानी महिंद्रपाल सिंह जी हैड ग्रंथी आए, कहिंदे भाई साहब जी आयो तुहानू दसांगे कि घट तो घट 20-25 बच्चे होणगे मुसलमान परिवारां दे जिहड़े जपजी साहब जाणदे। उस सेंटर विच भी 273 बच्चे सन जिन्हां ने सिख रहत मर्यादा नूं जाणिया, श्री गुरु ग्रंथ साहिब महाराज जी दे बारे जाणिया। असीं गुरु नानक साहिब जी दा 550 साला शताब्दी रूप च मना रहे हां, एक एक पंक्ति भी बच्चे नूं कंठ कराईए, हजे एक साल है ते कोई गुरु ग्रंथ साहिब महाराज जी दे सनमुख आ के अपने आप नूं चंगेरी मां कह सकदी है,
कि गुरु बाबा नानक मैं अपने बच्चे नू जपजी साहब कंठ कराया ते असी यतन की करना सीगा कि भलिया आ फड़ जपजी साहब ए गुरु नानक साहब जी नाल गल्लां करनी है ते ए जपजी पढ़ पढ़ जपजी साहब पढ़िया कर ए गुरु नानक साहब जी दी विचारधारा है गुरु नानक साहब जी दा हिरदा है तेरे सारे दुखां दा नाश तेरे मानसिक रोग जिहड़ी मनुखी पीड़ा है अज बड़ी होई जिस देश विच असी रह रहे हैं इत्थे फीलिंग वधदी जा रही है इत्थे अपने अपने धर्मां दी गल वड्डे रूप विच कीती जा रही है असी नहीं कहिंदे कि कोई बाणी पढ़ के सिख ही बन जाए वह इस्लाम विच रहे उन्हूं इस्लाम मुबारक है वह हिंदू रहे उन्हूं अपना धर्म मुबारक है बोधी रहे जैनी रहे पर असी बेनती कर रहे सीगे बचन ये पढ़ रहे सीगे कि असी उस घर की गल कर रहे हैं डिठे सबे थान नहीं तुद जिहा जिथे चार दरवाजे ने जिथे सारिया वास्ते सांझीवालता की गल है और एक बारी दास सफर कर रहा सीगा छत्तीसगढ़ जाना सीगा ट्रेन विच बैठिया दिल्ली निकल गई ते जदों अगे जा रहे सीगे ते जिस परिवार नाल साडी सांझ होई वह भी मुसलमान परिवार सीगा उहदा नाम सीगा वीर दा तनवीर हसन उह कहण लगा कि मेरी बची दे बहुत कुछ क्लास फैलो सिख बच्चे सन और रियलिटी है जिथे बच्चों को विरसा होगा वो किसी देश विच चले जान किसी प्रदेश किसी राज विच चले जान किसी यूनिवर्सिटी विच चले जान जे उन्हां कोल गुरु नानक साहब जी की बाणी जपजी साहब आ ना वह बच्चा डोल नहीं सकता कदों तक माँ बाप अपने बच्चे का ध्यान रख सकते हैं ये वड्डी विरासत है साडी गुरु ग्रंथ साहब महाराज जी दी बाणी अमृत बाणी हर हर तेरी सुन सुन होवे परम गत मेरी बाणी गुरु गुरु है बाणी विच बाणी अमृत सारे ते दास सफर करता रहिंदा है तुहाडे बच्चियां कोल विरसा होवेगा ना इसे तरह एक बच्ची मैनू जम्मू कश्मीर दी मिली उहदा नाम सकीना सी वह भी जम्मू तो जदों ट्रेन दास बैठा गुरदासपुर तो देखिया कि उहदे अंदर भावना बड़ी चंगी दसंबर का महीना ही शहीदी दिहाड़ियां दी सेवा करन जाना सीगा ते दो बजुर्ग जोड़े दे रूप दे विच ट्रेन अंदर आए सरदार जी उहदे घर वाले सन नाल उन्हें दौड़ के देखिया ठंड सीगी कंबल दिता उन्हें दौड़ के यतन किया मैं चाह इन्हां वास्ते लैके आवां ते थोड़े समय बाद असी वधाई दिती नौजवान बच्ची नूं जिसका नाम सकीना बाद च पता लगा ते असी कहा कि इस तरह का जीवन तो असी देखिया नहीं दूसरे वास्ते कहिंदे सब गुरु नानक साहब जी की कृपा है मैं कश्मीर की रहन वाली हाँ और साडे परिवारां विच शुरू तो सिख धर्म का क्योंकि साडे नाल संबंध सीगा एक बन्ने मस्जिद सीगी दूसरे बन्ने गुरद्वारा सीगा जदों असी बच्चियां दे नाल स्कूल तक जांदे सन ते सिख बच्चियां कुछ गुनगुनाउंदियां सन ते मैं कहना उच्ची पढ़ो बचपन सीगा प्राइमरी विच सीगे ते उन्हां बोलना हमरी करो हाथ दे रशा पूर्ण होए चित की इच्छा जिन जदों तक स्कूल नहीं आउणा चौपाई साहब दे पाठ करदे जाणा और मैनू प्राइमरी विच ही जपजी साहब कंठ हो गया उस तो बाद गुरुद्वारे मेरा लगा बन गया सुखमनी साहब कंठ हो गया तुसी भैणा रल के कर दिया जे ये विरसा है तुहाडी विरासत है कि दूसरे ते असर इस तरह हुंदा और उसने सानू साहबजादियां दी कविता भी सुनाई बड़ा विरागमई उसने उस ट्रेन दे विच जदों उसने बोलिया और उसने ये गल आखी कि अज मेरा पूरा परिवार भावें मैं छत्तीसगढ़ व्याही गई हाँ पूरा परिवार पंजाबी बोलता है मैं नहीं कहिंदा कि दूसरे धर्मां वाले जिहड़े आ उह अपने धर्म छड्ड के सिख धर्म च आ जाण गुरु बाबे नानक का उपदेश सांझीवालता वाला उपदेश है घट्टो घट साडे अंदर जो हिंदुस्तान दे विच इस वेले जात मजहब बरादरी करके धर्मां दे नां ते खिचोतान है इस वेले साडे फर्ज भी बड़े वड्डे ने
ਅਸੀਂ ਦੁਨੀਆਂ ਨੂੰ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਪ੍ਰਕਾਸ਼ ਦਿਹਾੜਾ ਮਨਾਇਆ ਤਾਂ ਸਫਲ ਹੈ, ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਹੋਕਾ ਘਰ ਘਰ ਵਿੱਚ ਦਈਏ, ਹਰ ਜ਼ਬਾਨ ਹਰ ਰਸਮਾਂ ਦੁਨੀਆਂ ਨੂੰ ਦੱਸੇ ਕਿ ਗੁਰੂ ਬਾਬੇ ਨਾਨਕ ਦੇ ਘਰ ਦਾ ਉਪਦੇਸ਼ ਕੀ ਹੈ। ਔਰ ਉਹ ਕਹਿੰਦੀ ਅੱਜ ਵੀ ਮੈਂ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਿਆ, ਤੇ ਮੈਂ ਬੇਨਤੀ ਕਰ ਰਿਹਾ ਸੀਗਾ ਤਨਵੀਰ ਹਸਨ, ਕਹਿੰਦਾ ਮੇਰੀ ਬੱਚੀ ਦੇ ਨਾਲ ਵੀ ਕੁਝ ਸਿੱਖ ਬੱਚੇ ਸਨ, ਇਸ ਕਰਕੇ ਮੇਰੀ ਬੱਚੀ ਤੇ ਪ੍ਰਭਾਵ ਸੀਗਾ ਕਿ ਇੱਕ ਵਾਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਮੈਂ ਜਾਣਾ ਹੀ ਜਾਣਾ। ਮੈਂ ਸੋਚਿਆ ਐਜ ਏ ਟੂਰਿਸਟ ਜਾਵਾਂਗਾ, ਉੱਥੇ ਮੱਥਾ ਵੀ ਟੇਕਾਂਗਾ, ਦੇਖਾਂਗਾ ਕੀ ਸਿੱਖਾਂ ਦੀ ਜੋ ਉੱਥੇ ਕੀ ਵਿਚਾਰਧਾਰਾ ਹੈ। ਮੇਰੇ ਅੰਦਰ ਸਿੱਖ ਧਰਮ ਪ੍ਰਤੀ ਕੋਈ ਲਗਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਲਗਾ ਨਹੀਂ। ਕਹਿੰਦੇ ਜਦੋਂ ਮੈਂ ਬੱਚਿਆਂ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਗਿਆ, ਕਹਿੰਦੇ ਮੇਰਾ ਸਿਰ ਵੀ ਚੁੱਕ ਗਿਆ। ਉਹ ਵਾਈਬ੍ਰੇਸ਼ਨ ਹੈ, ਉਹ ਆਵਾ ਹੀ ਐਸੀ ਹੈ ਕਿ ਸਾਰਿਆਂ ਨੂੰ ਕਲਾਵੇ ਵਿੱਚ ਲੈ ਲੈਂਦੀ ਹੈ। ਉੱਥੇ ਹਰ ਸਮੇਂ ਐਸੀ ਵਾਈਬ੍ਰੇਸ਼ਨ ਹੈ, ਜਿਹੜਾ ਵੀ ਜਾਂਦਾ ਉਸ ਡਾਕਟਰ ਭਾਈ ਵੀਰ ਸਿੰਘ ਜੀ ਕਹਿੰਦੇ ਨਿਤਨੇਮ ਤੋਂ ਟੁੱਟਿਆ ਹੋਇਆ ਮਨੁੱਖ, ਅੰਮ੍ਰਿਤ ਵੇਲੇ ਤੋਂ ਟੁੱਟਿਆ ਹੋਇਆ ਮਨੁੱਖ, ਜੀਵਨ ਤੋਂ ਟੁੱਟਿਆ ਹੋਇਆ ਮਨੁੱਖ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਇੱਕ ਵਾਰੀ ਇਹ ਮੱਥਾ ਰੱਖ ਦੇਵੇ ਤਾਂ ਉਹਦੇ ਲੇਖ ਬਦਲ ਸਕਦੇ ਨੇ, ਜੁੜ ਸਕਦਾ। ਡਾਕਟਰ ਭਾਈ ਵੀਰ ਸਿੰਘ ਜੀ ਕਹਿੰਦੇ ਆ ਟੁੱਟਿਆ ਹੋਇਆ ਮਨ ਉਸ ਦਰ ਤੇ ਜਾ ਕੇ ਜੁੜਦਾ ਹੈ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਐਸੀ ਮਹਿਮਾ। ਤਨਵੀਰ ਹਸਨ ਕਹਿੰਦਾ ਚਲੋ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਬੈਠੇ ਵੀ ਬਹੁਤੀ ਸਮਝ ਨਹੀਂ ਆਈ, ਜਦੋਂ ਅਸੀਂ ਲੰਗਰ ਛਕਿਆ ਤੇ ਮੇਰਾ ਜੀਵਨ ਬਦਲ ਗਿਆ। ਉਸ ਵੇਲੇ ਪਤਾ ਨਹੀਂ ਕੀ ਹੋਇਆ, ਸਾਡੀ ਇਨਵੋਲਵਮੈਂਟ ਹੋ ਗਈ, ਸਾਨੂੰ ਬੇਗਾਨਾ ਕੋਈ ਲੱਗਾ ਹੀ ਨਹੀਂ। ਮੇਰੇ ਹੱਥ ਦੇ ਵਿੱਚ ਬਾਲਟੀ ਆ ਗਈ, ਦਾਲ ਸੇਵਾ ਕਰਨ ਲੱਗ ਪਿਆ। ਮੇਰੇ ਬੱਚੇ ਜਿਹੜੇ ਆ ਉਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਬਰਤਨਾਂ ਦੀ ਸੇਵਾ ਕਰਨ ਲੱਗ ਪਏ। ਮੈਂ ਬੱਚਿਆਂ ਕੋਲ 2 ਘੰਟੇ ਬਾਅਦ ਗਿਆ, ਬੱਚੇ ਕਹਿੰਦੇ ਨਾ ਅਸੀਂ ਤਾਂ ਸੇਵਾ ਕਰਨੀ ਹੈ। 2 ਦਿਨ ਦਾ ਸਮਾਂ ਸੀ, ਅਸੀਂ ਪੂਰਾ ਅੰਮ੍ਰਿਤਸਰ ਤੋਂ ਇਲਾਵਾ ਕੁਝ ਘੁੰਮਣਾ ਸੀ, ਪਰ ਮੇਰੇ ਬੱਚੇ ਕਹਿੰਦੇ ਨਹੀਂ ਇਹ ਜਗ੍ਹਾ ਨਹੀਂ ਛੱਡ ਕੇ ਜਾ ਸਕਦੇ। ਆਪਣੇ ਅਬੂ ਨੂੰ ਕਹਿਣ ਲੱਗੇ ਕਿ ਇਹ ਜਗ੍ਹਾ ਅਸੀਂ ਨਹੀਂ ਛੱਡ ਕੇ ਜਾ ਸਕਦੇ। 2 ਦਿਨ ਰੱਜ ਕੇ ਸੇਵਾ ਕੀਤੀ, ਔਰ ਦੁੱਖ ਇਸ ਗੱਲ ਦਾ ਹੈ ਕਿ ਮੈਂ ਉੱਥੇ ਵੱਧ ਸਮਾਂ ਕਿਉਂ ਨਹੀਂ ਦੇ ਪਾਇਆ। ਆਪਣੇ ਬੱਚਿਆਂ ਨੂੰ ਸਮਝਾ ਰਿਹਾ ਸੀਗਾ, ਔਰ ਕਹਿੰਦੇ ਗਿਆਨੀ ਜੀ ਜੇ ਤੁਹਾਡੇ ਕੋਲ ਕੋਈ ਲਿਟਰੇਚਰ ਹੈ ਤੇ ਮੇਰੇ ਬੱਚਿਆਂ ਨੂੰ ਦਿਓ, ਮੇਰੇ ਬੱਚੇ ਸਿੱਖ ਧਰਮ ਬਾਰੇ ਜਾਣਨ। ਹਾਲਾਂਕਿ ਮੇਰਾ ਬੱਚੇ ਦੀ ਉਮਰ 11 ਸਾਲ ਹੈ, ਅਰਬੀ ਜਾਣਦਾ ਹੈ ਔਰ ਇਹ ਨਮਾਜ਼ ਅਦਾ ਵੀ ਕਰ ਲੈਂਦਾ, ਪਰ ਮੇਰਾ ਮਨ ਹੈ, ਮੇਰੇ ਮਨ ਦੀ ਰੀਝ ਹੈ ਕਿ ਮੇਰਾ ਬੱਚਾ ਜਿਹੜਾ ਹੁਣ ਸਿੱਖ ਧਰਮ ਬਾਰੇ ਜਾਣੇ। ਔਰ 2 ਦਿਨ ਦਾ ਸਫ਼ਰ ਸੀ, ਉਸਦੇ ਬੱਚੇ ਨੇ ਉਹ ਸਾਖੀਆਂ ਜਿਹੜੀਆਂ ਨੇ, ਜਿਹੜੀਆਂ ਸਾਖੀਆਂ ਕਦੀ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਰਹੇ। ਜਦੋਂ ਗਿਆਨੀ ਸੋਹਣ ਸਿੰਘ ਸੀਤਲ ਜੀ ਗਾਇਆ ਕਰਦੇ ਸਨ, ਅਸੀਂ ਬਚਪਨ ਵਿੱਚ ਸੀਗੇ, ਵਲੀ ਕੰਧਾਰੀ ਦੀ ਉਹ ਸਾਰੀ ਸਾਖੀ ਬੋਲਦੇ ਸਨ 3 ਵਾਰੀ ਕਿਵੇਂ ਭਾਈ ਮਰਦਾਨਾ ਜੀ ਗਏ, ਔਰ ਫਿਰ ਕਹਿੰਦੇ ਸਨ ਜੇ ਭਾਈ ਮਰਦਾਨਾ ਜੀ ਪਿਆਸੇ ਰਹਿ ਜਾਂਦੇ ਤੇ ਦੁਨੀਆਂ ਦੇ ਵਿੱਚ ਕਿਸੇ ਨੇ ਨਹੀਂ ਸੀਗੀ ਇਹ ਗੱਲ ਆਖਣੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ। ਜੇ ਮਰਦਾਨੇ ਨੂੰ ਮਹਾਰਾਜ ਜੀ ਨੇ ਪਿਆਸਾ ਨਹੀਂ ਰਹਿਣ ਦਿੱਤਾ, ਸਿੱਖਾ ਤੇਰੀਆਂ ਸਾਰੀਆਂ ਮਨੋਕਾਮਨਾਵਾਂ ਗੁਰੂ ਨਾਨਕ ਦੇ ਘਰ ਵਿੱਚ ਪੂਰੀਆਂ ਹੋਣਗੀਆਂ। ਇਹ ਬੱਚਿਆਂ ਦੀ ਅਵਸਥਾ ਦੱਸ ਰਿਹਾ, ਯਕੀਨ ਬਣਦਾ ਸੀਗਾ ਗੁਰੂ ਨਾਨਕ ਸਾਹਿਬ ਜੀ ਦੇ ਘਰ ਤੇ ਯਕੀਨ ਬਣਦਾ ਸੀਗਾ। ਜਾਹਰ ਪੀਰ ਜਗਤ ਗੁਰ ਬਾਬਾ, ਬਾਬੇ ਤਾਰੇ 4 ਚੱਕ 9 ਖੰਡ ਪ੍ਰਿਥਵੀ ਸੱਚਾ ਟੋਆ। ਤਾਂ ਮੈਂ ਬੇਨਤੀ ਕਰ ਰਿਹਾ ਸੀਗਾ ਉਹ ਸਾਖੀਆਂ ਜਿਹੜੀਆਂ ਸਨ ਉਹ ਬੱਚੇ ਨੂੰ ਦ੍ਰਿੜ ਹੋਣੀਆਂ ਚਾਹੀਦੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਪਨ ਬੜਾ ਪਿਆਰਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਪਨ ਬੜਾ ਪਿਆਰਾ ਹੈ, ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਬਚਪਨ ਬੜਾ ਪਿਆਰਾ ਹੈ। ਅਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਚੇਤੇ ਰੱਖੇ, ਕਦੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਕਿ ਬੱਚਿਆ ਸੈਲੀਬ੍ਰੇਟ ਕਰਨਾ, ਤੇ ਕਦੇ ਸਾਹਿਬਜ਼ਾਦਾ ਫਤਿਹ ਸਿੰਘ ਦਾ ਜਨਮ ਦਿਨ ਮਨਾ ਕੇ ਕਰ, ਦੁਨੀਆਂ ਨੂੰ ਦੱਸ ਤੇਰਾ ਵੀਰਾ ਕੈਸਾ ਹੈ। ਇਹ ਜਿਹੜੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ ਵਿਸ਼ਵ ਦੇ ਵਿੱਚ 140 ਦੇਸ਼ਾਂ ਵਿੱਚ,
केसरी निशान साहब जिहड़े सिखां ने अपनी मेहनत मशक्कत और सच की किरत करके दुनिया नूं दस्या सिखी की है। यह निशान साहब यह साहबजादा फतेह सिंह जी की कृपा है। हम अपनी जान देकर औरों की जाने बचा चले। ये साहबजादा धर्म ना तजे है तुर्क ना बने है, साहबजादा फतेह सिंह की करनी है। हमरे बंस रीत इमाई शीस दे पर धर्म ना जाई। असी बच्चे नू अपने विरसे नाल ही नहीं जोड़ सके, उसनू दस ही नहीं सके कि आ जपजी साहब, ए जपजी साहब की एक एक पंक्ति बच्चिया कंठ कर। साहबजादा फतेह सिंह का जन्मदिन मनाउणा तेरे जन्मदिन तो किते ज्यादा जरूरी है। परिवार नाल बैठ के बच्चिया ना मनाउंदे, ये गल्लां दसनियां। जे तनवीर हसन ये गल आख रहा कि मेरे बच्चिया नू सिख धर्म बारे दसो, इन्हां नू पता लगे। और कुदरती वह मेरे को बुक सीगी, वह बच्चे खेड भी लेंदे, पढ़ भी लेंदे तो सुना भी देंदे, तो हाडे बच्चे भी सुना सकते हैं। असी सहज पाठां दी सेवा गुरु नानक साहब महाराज जी दे 550 साल शताब्दी नू समर्पित जिहड़ी आ उह आरंभ कीती है, जिन्हां दे भोग 18 फरवरी नू जो कि आउण वाले 19 दे विच पाए जाणे, बच्चियां दे परिवारां दे मिल के सहज पाठ आरंभ करवाए जा रहे ने। यह पिछले एक साल तो सेवा भाई साहब जी नू दस्सिया कि शुरू कीती हुई है। और जदों स्कूलां कालजां विच जाने हैं जिथे वड्डे बच्चे सोचते हैं कि असी सहज पाठ करिए, 298,000 बच्चे सहज पाठ दे नाल जुड़े हुए ने। ते उन्हां दे विच उन्हां बच्चियां दी गल करां कि जिहड़े बच्चियां बारे सोच नहीं सकते। एक भैण साडी टीचर सीगी, सैकंड क्लास की उहदी बच्ची जिसने जाप सब कंठ किया होया सीगा, असी सरवण किया। और गुरु प्यारी साध संगत जी जदों तीसरी क्लास में आई, अं सहज पाठ की लगातार कंपेन कर रहे थे, जदों दूसरी तीसरी बार उत्थे गए तो भैन जी ने यह गल आखी कि मेरी बच्ची भी सहज पाठ आरंभ करना चाहती है, कोई ढंग कोई तरीका। तो कहिंदे आ जे ढंग तरीके की गल करिए तो गिणती तो कोई नहीं, तो हजारा हो सकते, तो जे नहीं करना। वेखो असी यूनिवर्सिटियां च भी जाने, एम ए पास बच्चियां पढ़ के यूनिवर्सिटी विच चले जांदियां ने, लेकिन वह जपजी साहब तो दूर ने, बाणी तो दूर ने। जदों बच्चे 5 साल दे सीगे हाले नहीं तू कर सकदा पाठ, जदों वड्डे होए फिर चेता भुल गया, विसर गए, कॉलेज विच चले गए। जिहड़ा मनुख इस बाणी नाल जुड़दा नहीं बचपन दे विच, राम जी दास कदी बचपन दे विच भगत पूरन सिंह जी पूरे हो गए, गुरु साहब जी ने पूरा कर दिता, बचपन विच इस बाणी नाल जुड़ गए सन। नथू राम कौन जानदा सीगा, प्रोफेसर साहिब सिंह बन के उन्हां दी देणी कौम नू बड़ी वड्डी होवेगी। बचपन विच जपजी साहब और फिर सहज पाठ नाल जुड़ गए। भाई साहब भाई कान सिंह नाभा, समा नहीं विस्तार विच जावां, लेकिन अजोके समय की गल करा, 2 साल पहलां दी गल। उस भैण ने कहा मेरी बच्ची सहज पाठ आरंभ करना चाहती है, कोई ढंग कोई तरीका। असी क्या, हां भैन जी ढंग तरीके बहुत ने। आज नगरां विच पिंडां विच जाने हां, बहुत सारे बुजुर्ग जिहड़े ने वो पढ़ना नहीं जानते। हर भगत पूरन सिंह ने कहे कॉलेज जाके PhD कीती सी, दुनिया का खूबसूरत लिटरेचर जदों किसी ना अंग्रेजी बोलते सन, अज भी लोग दसते ने कि अंग्रेज लोग कायल हो जाते सन, इन्ना वधिया बोलते सन। बुजुर्ग माइया कह दिंदियां किवें असीं साडा जीवन सफला होवेगा जे सिख नूं तुसीं कह रहे जे एक ओंकार तो लैके 18, 10, 20 तक गुरु ग्रंथ साहब जी दे दर्शन करने चाहिए ने। असीं तां पढ़ नहीं सकते, असीं वीरां दी सेवा लाई कि सारियां भैणां बैठ बैठ जाओ, एक घंटा रोज एक वीर तुहानूं बाणी सुनाएगा। आ गुरुद्वारे साहब आण के असीं कुछ सीखना है। गुरुद्वारे होए सोजी पाए सी, इत्थे तां ज्ञान दा चानन है, हर वेले ज्ञान दा चानन प्रकाश साडे कोल है। असी गुरु दी गोद भाई साहब जी कोल किसे कोल भी,
ਆ ਦੋ ਪੰਕਤੀਆਂ ਮੁੱਖ ਵਾਕ ਦੀਆਂ ਜੇ ਕਿਤੇ ਸਿੱਖ ਰੋਜ਼ ਯਾਦ ਕਰ ਲਏ ਤੇ ਕਿੰਨਾ ਵੱਡਾ ਖਜ਼ਾਨਾ ਬਣ ਜਾਂਦਾ ਜੀ। ਇੱਕ ਸ਼ਬਦ ਸਿੱਖ ਰੋਜ਼ ਕੰਠ ਕਰੇ, 6 ਸਾਲਾਂ ਵਿੱਚ ਗੁਰੂ ਗ੍ਰੰਥ ਸਾਹਿਬ ਸੰਪੂਰਨ ਕੰਠ ਹੋ ਜਾਂਦਾ। ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਪੁੱਛਿਆ ਕਿ ਬਾਣੀ ਤੁਹਾਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਚਲੰਤ ਹੈ। ਇੱਕ ਇੱਕ ਸਾਲ ਵਿੱਚ ਐਸੇ ਵੀ ਨੌਜਵਾਨ ਮਿਲੇ ਭਾਈ ਦਿਆਲ ਸਿੰਘ ਜੀ ਵਰਗੇ ਜਿਹੜੇ 52 ਹਫ਼ਤੇ ਨੇ ਤੇ 52 ਸਹਿਜ ਪਾਠ ਹੀ ਕਰਦੇ ਨੇ ਸਾਲ ਵਿੱਚ। ਜਿੰਨਾ ਕਰਨਾ ਹੈ ਉਹਨਾਂ ਕੋਲ, ਜਿਨ੍ਹਾਂ ਦੇ ਅੰਦਰ ਪਿਆਰ ਹੈ, ਜਿਨ੍ਹਾਂ ਦੇ ਅੰਦਰ ਲਗਨ ਹੈ, ਜਿੰਨਾ ਕਰਨਾ ਉਹਨਾਂ ਕੋਲ ਬੜੇ ਢੰਗ ਤਰੀਕੇ ਨੇ, ਉਹ ਕਰ ਸਕਦੇ ਨੇ। ਤੇ ਜਿਨ੍ਹਾਂ ਨਹੀਂ ਕਰਨਾ ਉਹ ਬਹਾਨੇ ਲੱਖਾਂ ਨੇ। ਉਸ ਬੱਚੀ ਵਾਸਤੇ ਅਸੀਂ ਬੇਨਤੀ ਕੀਤੀ ਕਿ ਭੈਣ ਜੀ ਜੇ ਇੱਕ ਪੰਕਤੀ ਤੁਸੀਂ ਅੱਗੇ ਬੋਲੋ ਤੇ ਇੱਕ ਬੱਚੀ ਪਿੱਛੇ ਬੋਲੇ, ਇਸ ਤਰ੍ਹਾਂ ਸਹਿਜ ਪਾਠ ਸੰਪੂਰਨ ਹੋ ਸਕਦਾ। ਲਓ ਜੀ, ਗੁਰੂ ਸਾਹਿਬ ਜੀ ਦੀ ਐਸੀ ਕਿਰਪਾ ਹੋਈ, ਉਸ ਭੈਣ ਜੀ ਦੇ ਦੱਸਣ ਮੁਤਾਬਕ ਸਹਿਜ ਪਾਠ 3 ਸਾਲ ਵਿੱਚ ਸੰਪੂਰਨ ਹੋਇਆ। ਪਰ ਜਦੋਂ ਉਸ ਬੱਚੀ ਨੇ ਗੌੜੀ ਰਾਗ ਤੇ ਆ ਗਈ, ਉਸ ਵੇਲੇ ਕਹਿਣ ਲੱਗੀ ਕਿ ਮਾਤਾ ਜੀ ਹੁਣ ਇੱਕ ਪੰਕਤੀ ਮੈਂ ਅੱਗੇ ਬੋਲਾਂਗੀ, ਹੁਣ ਤੁਸੀਂ ਪਿੱਛੇ ਬੋਲੋ। ਬੱਚੇ ਕੀ ਹੈ, ਤੁਸੀਂ ਕੋਈ ਸ਼ਬਦ ਸਿਖਾ ਕੇ ਦੇਖ ਲਓ, ਥਿਰ ਕਰ ਬੈਸੋ ਅਰਜਨ ਪਿਆਰੇ, ਤੇ ਤੁਸੀਂ ਕਹੋਗੇ ਨਾ, ਤੁਸੀਂ ਬੱਚੇ ਨੂੰ ਪ੍ਰੇਰ ਕੇ ਕਹੋਗੇ ਹੁਣ ਤੂੰ ਅੱਗੇ ਬੋਲ, ਅਸੀਂ ਪਿੱਛੇ ਬੋਲਾਂਗੇ, ਤੇ ਬੱਚੇ ਖੁਸ਼ੀ ਖੁਸ਼ੀ ਬੋਲਣਗੇ। ਇਹ ਤੁਸੀਂ ਸਾਰੇ ਜਾਣਦੇ ਜੇ, ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਕਿ ਅਸੀਂ ਅੱਗੇ ਬੋਲੀਏ। ਆ ਛੋਟਾ ਜਿਹਾ ਮਾਈਕ ਲਿਆ ਕੇ ਦੇ ਦਿਓ, ਅਸੀਂ ਜਾਣੇ ਛੱਤੀਸਗੜ੍ਹ ਭਾਈ ਸਾਹਿਬ ਜੀ ਨੂੰ ਪਤਾ ਹੈ ਭਾਸ਼ਣ ਪ੍ਰਤੀਯੋਗਤਾ, ਲੈਕਚਰ ਮੁਕਾਬਲੇ, ਕਥਾ, ਤੇ ਸਾਡੇ ਕੋਲ 4 ਸਾਲ ਦੇ ਬੱਚੇ ਵੀ ਜਿਹੜੇ ਨੇ ਉਹ ਬੋਲਣ ਵਾਸਤੇ ਸਟੇਜ ਤੇ ਆ ਗਏ। ਕਿਉਂ? ਉਹਨਾਂ ਦੀਆਂ ਮਾਵਾਂ ਨੇ ਮਿਹਨਤ ਕੀਤੀ, ਯਤਨ ਕੀਤਾ ਕਿ ਮੇਰਾ ਬੱਚਾ ਸਟੇਜ ਤੇ ਕੁਝ ਬੋਲੇ, 2 ਅੱਖਰ ਬੋਲੇ। ਅੱਜ ਉਹ ਬੱਚੇ ਬੋਲਦੇ ਨੇ, ਹਿੰਦੂ ਪਰਿਵਾਰਾਂ ਦੇ ਵੀ ਬੱਚੇ ਬੋਲਦੇ ਨੇ। ਮੇਰੇ ਕੋਲ ਆਡੀਓ ਔਰ ਵੀਡੀਓ ਪਈਆਂ ਨੇ ਉਹਨਾਂ ਦੀਆਂ, ਜਿਹੜੇ ਜਿਨ੍ਹਾਂ ਬੱਚਿਆਂ ਨੂੰ ਸਿਖਾਇਆ ਗਿਆ ਉਹਨਾਂ ਨੂੰ ਮਾਈਕ ਘਰ ਲਿਆ ਕੇ ਦਿੱਤਾ ਕਿ ਬੱਚੇ ਕੁਝ ਨਾ ਕੁਝ ਬੋਲਣ। ਮੈਂ ਤਾਂ ਆਪ ਜੀ ਨਾਲ ਥੋੜੀਆਂ ਬੇਸਿਕ ਵਿਚਾਰਾਂ ਇਸ ਕਰਕੇ ਕਰ ਰਿਹਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਰਹਿਮਤ ਬਹੁਤ ਵੱਡੀ ਹੈ, ਅਸੀਂ ਉਹਦੇ ਪਾਤਰ ਬਣਨਾ ਹੈ, ਉਸ ਬਖਸ਼ਿਸ਼ਾਂ ਦੇ ਅਸੀਂ ਪਾਤਰ ਬਣਨਾ ਹੈ। ਤੇ ਉਸ ਭੈਣ ਨੇ ਦੱਸਿਆ ਜਦੋਂ 300 ਅੰਗ ਸੰਪੂਰਨ ਹੋ ਗਏ ਤੇ ਫਿਰ ਮੇਰੀ ਬੱਚੀ ਨੇ ਕਿਹਾ, ਮਾਤਾ ਜੀ ਤੁਸੀਂ ਆਪਣਾ ਸਹਿਜ ਪਾਠ ਕਰੋ, ਤੇ ਮੈਂ ਹੁਣ ਆਪਣਾ ਸਹਿਜ ਪਾਠ ਕਰ ਰਹੀ ਹਾਂ। ਅੱਜ ਉਹ ਬੱਚੀ 7ਵੀਂ ਕਲਾਸ ਵਿੱਚ ਹੈ ਔਰ 2 ਸਹਿਜ ਪਾਠ ਉਹਦੇ ਸੰਪੂਰਨ ਹੋ ਗਏ ਨੇ। ਇਹ ਪਿਆਰ ਹੈ ਗੁਰੂ ਸਾਹਿਬ ਜੀ ਦੇ ਨਾਲ। ਜੇ ਤਨਵੀਰ ਹਸਨ ਵਰਗਾ ਵੀਰ ਇਹ ਕਹਿੰਦਾ ਹੈ ਔਰ ਉਸਨੇ ਲਿਖ ਕੇ ਵੀ ਦਿੱਤਾ ਸਿੱਖ ਧਰਮ ਬਾਰੇ ਕਿ ਭਾਈ ਸਾਹਿਬ ਜੀ ਅੱਜ ਤੋਂ ਬਾਅਦ ਮੇਰੇ ਬੱਚਿਆਂ ਦੀ ਸੋਚ ਛੋਟੀ ਨਹੀਂ ਰਹੇਗੀ, ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਮੈਨੂੰ ਇਹ ਸਮਝ ਆਈ ਹੈ ਕਿ ਜਦੋਂ ਵੀ ਸਾਡੇ ਇਲਾਕੇ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਉਸ ਦੇ ਭੈਣ ਦੇ ਬੱਚੇ ਇੰਦੌਰ ਤੋਂ ਸਨ, ਜਦੋਂ ਵੀ ਕੋਈ ਸਿੱਖ ਸਮਾਜ ਵੱਲੋਂ, ਸਿੱਖ ਭਾਈਚਾਰੇ ਵੱਲੋਂ ਪ੍ਰੋਗਰਾਮ ਹੋਵੇਗਾ ਤੇ ਅਸੀਂ ਉਹਦੇ ਵਿੱਚ ਪਾਰਟੀਸਪੇਟ ਕਰਾਂਗੇ। ਤੇ ਔਰ ਮੈਂ ਬੇਨਤੀ ਕੀਤੀ ਸੀਗੀ ਕਿ ਹਰ ਭਾਸ਼ਾ ਵਿੱਚ ਜਦੋਂ ਸਾਹਿਬੇ ਕਮਾਲ ਅਸੀਂ ਕਿਤਾਬ ਘਰ ਘਰ ਪਹੁੰਚਾਉਣ ਦਾ ਯਤਨ ਕੀਤਾ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਉਹਨਾਂ ਲੋਕਾਂ ਨੇ ਸਾਨੂੰ ਕਮੈਂਟ ਦਿੱਤੇ ਕਿ ਅਸੀਂ ਸਿੱਖ ਧਰਮ ਬਾਰੇ ਅੱਜ ਜਾਣਿਆ ਕਿ ਲਾਲਾ ਦੌਲਤ ਰਾਏ ਨੇ ਕੀ ਲਿਖਿਆ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਉਪਕਾਰਾਂ ਬਾਰੇ ਨਹੀਂ ਪਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਾਰੇ ਲਾਲਾ ਦੌਲਤ ਰਾਏ ਲਿਖਦਾ ਹੈ ਕਿ ਜੇ ਰੋਮ ਰੋਮ ਕਰਕੇ ਹਿੰਦੁਸਤਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰਉਪਕਾਰ ਉਤਾਰਨ ਦਾ ਯਤਨ ਕਰਨ, ਉਹਨਾਂ ਦਾ ਕੋਈ ਪਰਉਪਕਾਰ ਉਤਾਰ ਨਹੀਂ ਸਕਦਾ। ਐਡਾ ਵੱਡਾ ਹਿੰਦੁਸਤਾਨੀਆਂ ਦੇ ਸਿਰ ਤੇ ਕਰਜ਼ਾ ਹੈ, ਉਹਨਾਂ ਲੋਕਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਜਦੋਂ ਲਿਟਰੇਚਰ ਦਿੱਤਾ ਗਿਆ ਤੇ ਸਿੱਖ ਸਮਾਜ, ਸਿੱਖ ਭਾਈਚਾਰੇ ਦੇ ਕੋਲ ਮਿਸਟਰ ਮੈਕਾਲਫ ਦਾ ਇਤਿਹਾਸ, ਉਹਦਾ ਜੀਵਨ ਸਾਰਾ ਲੱਗ ਗਿਆ। ਉਸਨੇ ਸਾਰਾ ਜੀਵਨ ਲਾ ਦਿੱਤਾ। ਗੁਰੂ ਰਾਮਦਾਸ ਮਹਾਰਾਜ ਜੀ ਦੀ ਐਸੀ ਬਖਸ਼ਿਸ਼ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦਾ ਤਰਜਮਾ ਅੰਗਰੇਜ਼ੀ ਵਿੱਚ ਡਾਕਟਰ ਮਿਸਟਰ ਮੈਕਾਲਫ ਨੇ ਕੀਤਾ ਔਰ ਮੰਜੀ ਸਾਹਿਬ ਦੀਵਾਨ ਹਾਲ ਖੜੇ ਹੋ ਕੇ ਮਿਸਟਰ ਮੈਕਾਲਫ ਕਹਿੰਦਾ ਸੀਗਾ, ਸਿੱਖੋ ਤੁਹਾਡੇ ਵੱਡੇ ਭਾਗ, ਦੁਨੀਆਂ ਦੇ ਧਰਮ ਬੜੇ ਨੇ, ਪੈਗੰਬਰ ਵੀ ਬਹੁਤ ਆਏ, ਉਹਨਾਂ ਦਾ ਉਪਦੇਸ਼ ਵੀ ਬੜਾ ਪਿਆਰਾ ਹੈ, ਉਹਨਾਂ ਦੇ ਅਨੁਯਾਈ ਵੀ ਬਹੁਤ ਨੇ,
लेकिन सच यह है कि दुनिया का एक पैगंबर भी एक शब्द अपनी कलम ना लिख के नहीं दे के गया। गुरु ग्रंथ साहब महाराज जी की बाणी अथेंटिक है, ये बिल्कुल सची है, ये यूनिवर्सल ट्रुथ है। गुरु ग्रंथ साहब महाराज जी की बाणी अज भी देखो किन्ने प्यार नाल भाई साहब जी मुख वाक ले रहे सन, अज भी गुरु ग्रंथ साहब महाराज जी तो उसे ही तरह जिवें गुरु पातशाह जी शरीर करके सिखां नूं अपनी आवाज विच बोल के बाणी की बख्शिश करते सन, अज उही बाणी की बख्शिश साडे ते हो रही है। गुरु रामदास महाराज जी दियां बख्शिशां बहुत ने और दास ने उत्थे देखियां ने। 19 साल पहला एक अंग्रेज नौजवान जिसका नाम हुण गुरतेज सिंह है और उसकी फैक्ट्री भी अपनी इत्थे चंडीगढ़ के कोल है, यहूदियां दा बच्चा पाकिस्तान तो, और जदों गुरु रामदास महाराज जी दे घर आया ते उत्थों दे जिहड़े होटल विच रुकिया होया सीगा मुसलमान वीर ने कहा कि आ मेरा दसवंध गुरु रामदास महाराज जी दे घर उत्थे चाढ़ दई। हैरान हो गया, तेरा धर्म होर ते तुसी किसे होर धार्मिक स्थान ते दसवंध भेज रहे जे, नहीं वह सब दा सांझा है। उदा मन जेड़ा सीगा कायल हो गया, उदे अंदर तीबर इच्छा हुई कि ऐसी जगह जाना है। इत्थे मैं एक बेनती होर कर दवा, जेड़ा गुरु रामदास महाराज जी दे दर ते लंगर है, कदी सिख ए ना सोचन कि ए लंगर सिखां दा है, ईगो नहीं। हाँ, प्राउड करना चाहिए, माण करना चाहिए, तुहाडे बच्चे अपने विरसे ते माण करन, पर घमंड करदा जी, उत्थे तां सारे ही नतमस्तक हो रहे ने, सारयां दा दुश्मन जा रहा है। मैं अपने जीवन की गल दसा जो मैनू होश समझ है, अज तक गुरु की गोलक विच मैं कदी जो लगातार भी कहा कदी 2000 तक नहीं बनता जिहड़ा मैं कदी भेटा पाई होवे। कदा हंकार, यह गुरु रामदास महाराज जी का लंगर, यह गुरु रामदास महाराज जी का वह दर वह घर जदों गुरु ग्रंथ साहब जी का 400 साल प्रकाश दिहाड़ा सीगा, आ जिहड़ा 10,000 उत्थे आदमी बाहर दियां स्टेटां चों साडे भरा आए ने, उन्हां नूं उत्थे लंगर मिलदा, कोई आटो चला रहा कोई रिक्शा चला रहा, उन्हां नूं पता रात नूं इत्थे भुखे नहीं सौना पैना। यह गुरु रामदास जी का दर है। कदी नानी मां ने यह गल आखी सीगी, अखां भिजियां होईयां सन जब सारियां घुंगणियां सेवा विच ला के भाई जेठा जी आ गए सन, ते नानी मां दियां अखां पूंझदे होए आखिया सीगा कि मैनू पता है कि नानी मां अज साडे घर दा चुल्हा गर्म नहीं होना, अज रोटी नहीं मिलनी। गुरु रामदास महाराज जी दियां बख्शिशां, क्यों वह इन्नी जल्दी साडी अरदास सुनदे ने। गुरु रामदास महाराज जी ने अपने पिंडे ते दुख हंडाए ने, बचपन सारा ही तुसी जानदे जी, ते नानी मां नूं कहण लगे अखां पूंझदे होए कि अगे तो मैं वटक लैके आवांगा, नानी मां अगे तो मैं वटक लैके आवांगा, सेवा विच नहीं ला के आऊंगा। ते कहिंदी नानी मां, वे पुत मैं इस करके नहीं दुखी होई, यह तो मैं अरदास कर रही हां, हे अकाल पुरख जे मेरे जेठे नूं एडा वड्डा हिरदा दिता है, यह वंडन वास्ते एडे प्यारे हाथ दिते ने कि दुनिया नूं यह वंडे, ते इन्ना वड्डा खजाना क्यों नहीं दिता, मेरे जेठे पुत नूं इन्ना वड्डा खजाना दे दे कि दुनिया खाए पर मुके ना। वह नानी मां की अरदास है कि अज हजारा लोग, पता है तुसी किसे रिश्तेदार कोल भी जाओगे ना रात नूं, यतन ये करोगे 10 बजे तो बाद तकलीफ नहीं देनी, यतन ये करोगे लंगर छक के जावा, घर जाओगे सोचोगे समा हो गया 12 बजे कौन उठेगा मेरे वास्ते। गुरु रामदास महाराज जी के घर तो आवाज आती है जिदा कोई नहीं उदा गुरु रामदास है, उच्छे कोई भुखा नहीं सौंदा। वो लोग जेडे साडा दूसरा भाईचारा है उत्थे आउंदा है ना, मैं देखिया 2004 विच गुरु ग्रंथ साहब जी दे जेड़ा 400 साल प्रकाश दिहाड़ा मनाया, इस तरह रेहड़ियां सजियां हुई सन उन्होंने वीरां वालों के अज लंगर सारे वास्ते आ।
ਕਿਉਂਕਿ ਅੱਜ ਗੁਰੂ ਰਾਮਦਾਸ ਦੇ ਘਰ ਬੜੀਆਂ ਸੰਗਤਾਂ ਆ ਰਹੀਆਂ ਨੇ, ਪੂਰੇ ਸੰਸਾਰ ਵਿੱਚੋਂ ਆ ਰਹੀਆਂ ਨੇ। ਅੱਜ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਆ, ਉਹ ਲੋਕ ਇੱਕ ਦਿਨ ਪੂਰੀਆਂ ਆਪਣੀਆਂ ਰੇਹੜੀਆਂ ਸੇਵਾ ਵਿੱਚ ਲਾ ਦਿੰਦੇ ਨੇ। ਉਹ ਕਲਾਵਾ ਬੜਾ ਵੱਡਾ ਹੈ ਤੁਹਾਡਾ ਉੱਥੇ, ਜਿਹੜਾ ਵੀ ਉੱਥੇ ਜਾਂਦਾ ਹੈ ਉਹ ਗੁਰੂ ਰਾਮਦਾਸ ਜੀ ਦਾ ਹੋ ਜਾਂਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਕਾਇਲ ਹੋ ਜਾਂਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ। ਇਹ ਅੰਗਰੇਜ਼ ਨੌਜਵਾਨ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਇਆ ਔਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਕਹਿੰਦੇ ਮੈਂ 2 ਘੜੀਆਂ ਬੈਠਾ, ਮੇਰਾ ਮਨ ਇੰਨਾ ਜੁੜਿਆ ਕਿ ਮੈਂ 14 ਘੰਟੇ ਬਾਅਦ ਗੁਰੂ ਰਾਮਦਾਸ ਜੀ ਦੇ ਜਦੋਂ ਸੁੱਖ ਆਸਣ ਹੋ ਗਏ ਉਦੋਂ ਹੀ ਬਾਹਰ ਨਿਕਲਿਆ। ਜਦੋਂ ਮਹਾਰਾਜ ਜੀ ਦਾ ਸਵਾਰਾ ਚਲਾ ਗਿਆ ਮੈਂ ਬੈਠਾ ਰਿਹਾ, ਮੈਨੂੰ ਸਮਝ ਕੁਝ ਨਹੀਂ ਸੀਗੀ ਆ ਰਹੀ, ਲੇਕਿਨ ਮੈਨੂੰ ਇਸ ਤਰ੍ਹਾਂ ਸੀਗਾ ਕਿ ਅੱਜ ਮੈਨੂੰ ਸਭ ਕੁਝ ਮਿਲ ਗਿਆ। ਮੇਰੇ ਯਾਰ ਦੋਸਤ ਉਹ ਕਹਿਣ ਲੱਗੇ ਕਿ ਘੁੰਮਣ ਜਾਣਾ, ਵੀਜ਼ਾ 2 ਮਹੀਨੇ ਦਾ ਸੀਗਾ, ਪਰ ਕਹਿੰਦੇ ਮੈਂ ਘੁੰਮਣ ਵੀ ਨਹੀਂ ਗਿਆ। ਉਸ ਤੋਂ ਬਾਅਦ ਮੇਰਾ ਪਿਆਰ ਇੰਨਾ ਵੱਧ ਗਿਆ ਕਿ ਮੈਂ ਆਪਣਾ ਵੀਜ਼ਾ ਐਕਸਟੈਂਡ ਕਰਵਾ ਕੇ ਗੁਰਮੁਖੀ ਸਿੱਖ ਕੇ ਸਹਿਜ ਪਾਠ ਆਰੰਭ ਕਰਕੇ ਆਪਣੇ ਮਾਂ ਬਾਪ ਨੂੰ ਲਿਖਿਆ ਕਿ ਮੈਂ ਇੱਕ ਨਵਾਂ ਧਰਮ ਜਿਹੜਾ ਅਡਾਪਟ ਕਰ ਲਿਆ। ਉਹਨਾਂ ਦੇ ਵਿਚਾਰ ਬੜੇ ਖੁੱਲ੍ਹੇ ਨੇ, ਪਰ ਯਹੂਦੀਆਂ ਦੇ ਵਿੱਚ ਕੀ ਹੈ ਕਿ ਬੜੀ ਕੱਟੜਤਾ ਹੈ, ਬੜੀ ਪਰਪੱਕਤਾ ਕਹਿ ਸਕਦੇ ਹਾਂ, ਆਪਣਾ ਧਰਮ ਛੱਡਦੇ ਨਹੀਂ ਯਹੂਦੀ ਲੋਕ। ਉਹਨਾਂ ਨੇ ਜਦੋਂ ਆਪਣੇ ਜਿਹੜੇ ਗੱਲ ਕੀਤੀ ਧਾਰਮਿਕ ਜਿਹੜੇ ਉਹਨਾਂ ਦੇ ਆਗੂ ਸਨ, ਉਹਨਾਂ ਨੇ ਕਿਹਾ ਕਿ ਸਾਡਾ ਬੱਚਾ ਦੂਸਰੇ ਧਰਮ ਵਿੱਚ ਜਾ ਰਿਹਾ, ਬੜੀ ਮਾੜੀ ਗੱਲ ਹੈ, ਔਰ ਲਿਖ ਕੇ ਪਾ ਦਿਓ ਕਿ ਜੇ ਤੂੰ ਨਾ ਵਾਪਸ ਆਇਆ ਤੇ ਤੇਰੀ ਸਾਰੀ ਜਾਇਦਾਦ ਅਸੀਂ ਡੋਨੇਟ ਕਰ ਦੇਵਾਂਗੇ, ਵੰਡ ਦੇਵਾਂਗੇ, ਇਹ ਸਾਰੀ ਜਾਇਦਾਦ ਜਿਹੜੀ ਹੈ ਨਾ ਇਹ ਚੈਰਿਟੀ ਵਿੱਚ ਚਲੇ ਜਾਏਗੀ। ਜਦੋਂ ਇਹ ਵਾਪਸ ਕਹਿੰਦੇ ਉਹ ਖਤ ਆਇਆ ਤੇ ਮੈਂ ਥੈਂਕਸ ਕੀਤਾ ਗੁਰੂ ਰਾਮਦਾਸ ਮਹਾਰਾਜ ਜੀ, ਹਾਲੇ ਤਾਂ ਮੈਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ, ਹਾਲੇ ਤੁਹਾਡੇ ਦਰ ਦਾ ਕੁੱਕਰ ਬੜਿਆ ਨਹੀਂ, ਸੇਵਾਦਾਰ ਬੜਿਆ ਨਹੀਂ, ਹਾਲੇ ਮੈਂ ਗੁਰੂ ਵਾਲਾ ਨਹੀਂ ਬਣਿਆ, ਪਰ ਇੰਨਾ ਭਲਾ ਕਿ ਮੇਰੇ ਬਜ਼ੁਰਗਾਂ ਨੇ ਪਤਾ ਨਹੀਂ ਕਿਵੇਂ ਜਾਇਦਾਦ ਇਕੱਠੀ ਕੀਤੀ ਸੀਗੀ, ਕਿਸੇ ਦਾ ਖੂਨ ਚੂਸ ਕੇ, ਕਿਸੇ ਨਾਲ ਮਾੜਾ ਕਰਕੇ, ਪਤਾ ਨਹੀਂ, ਲੇਕਿਨ ਅੱਜ ਮੇਰੇ ਮਾਂ ਬਾਪ ਕਿੰਨਾ ਵੱਡਾ ਜਿਹੜਾ ਪਰਉਪਕਾਰ ਕਰਨ ਜਾ ਰਹੇ ਨੇ, ਉਹਨਾਂ ਦੇ ਹੱਥੋਂ ਉਹਨਾਂ ਦੀ ਜਿਉਂਦਿਆਂ ਦੀ ਸਾਰੀ ਜਾਇਦਾਦ ਸੇਵਾ ਵਿੱਚ ਚਲੇ ਜਾਣੀ ਹੈ। ਗੁਰੂ ਨਾਨਕ ਦਾ ਘਰ ਐਸਾ ਹੈ ਕਿ ਇੱਥੇ ਵੰਡ ਛਕਣ ਦੀ ਗੱਲ ਹੁੰਦੀ ਹੈ, ਵੰਡ ਛਕਣਾ ਤੇ ਦਾਨ ਕਰਨਾ ਇਹਦੇ ਵਿੱਚ ਬੜਾ ਫਰਕ ਹੈ। ਦਾਨ ਦੇਣਾ ਉਹਦੇ ਵਿੱਚ ਦੇਣ ਵਾਲਾ ਜਿਹੜਾ ਉਹਦੇ ਅੰਦਰ ਹੰਕਾਰ ਪੈਦਾ ਹੁੰਦਾ ਹੈ ਔਰ ਲੈਣ ਵਾਲੇ ਦੇ ਅੰਦਰ ਜਿਹੜੀ ਹੈ, ਤੁਸੀਂ ਉਸ ਵੇਲੇ ਦੇਖ ਲਓ ਜਦੋਂ ਅਸੀਂ ਅਖਬਾਰਾਂ ਵਿੱਚ ਟੀਵੀ ਵਿੱਚ ਦੇਖਦੇ ਹਾਂ ਕਿ ਇੰਨੀ ਬੱਚੀਆਂ ਦਾ ਆਨੰਦ ਕਾਰਜ ਕੀਤਾ ਤੇ ਹਰ ਧੀ ਦੇ ਨਾਲ ਫੋਟੋ ਵੀ ਖਿਚਾਈ ਹੁੰਦੀ ਹੈ, ਉਸ ਵੇਲੇ ਅਸੀਂ ਕਿੰਨਾ ਜਲੀਲ ਕਰਦੇ ਹਾਂ ਅਗਲੇ ਨੂੰ। ਉਹ ਸਮਾਂ ਕਿੰਨਾ ਮਾੜਾ ਹੁੰਦਾ ਹੋਵੇਗਾ ਜਦੋਂ ਕਿਸੇ ਬੱਚੇ ਦੀ ਫੀਸ ਵੀ ਅਦਾ ਕਰਦੇ ਹਾਂ ਤੇ ਨਾਲ ਫੇਸਬੁੱਕ ਤੇ ਲਾਈਵ ਵੀ ਕਰਦੇ ਹਾਂ ਕਿ ਅਸੀਂ ਅੱਜ ਫੀਸ ਦੇਣ ਵਾਸਤੇ ਆਏ ਹਾਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਿਖਾਇਆ ਸੀਗਾ, ਕਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੀ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਇਹ ਦੇਣਾ ਸੀਗਾ, ਇਹ ਤਾਂ ਮਹਾਰਾਜ ਜੀ ਨੇ ਸਿਖਾਇਆ, ਇਹ ਮਹਾਰਾਜ ਨੇ ਮੈਨੂੰ ਸਮਤ ਦਿੱਤੀ, ਮੈਂ ਕਿਸੇ ਨੂੰ ਜੀ ਕਹਿ ਰਿਹਾ, ਮੈਂ ਅੱਜ ਸਤਿਕਾਰ ਨਾਲ ਕੋਈ ਬੋਲ ਰਿਹਾ, ਇਹ ਤਾਂ ਅਕਾਲ ਪੁਰਖ ਦੀ ਕਿਰਪਾ ਹੈ, ਬਖਸ਼ਿਸ਼ ਹੈ, ਇਹਦੇ ਵਿੱਚ ਹੰਕਾਰ ਵਾਲੀ ਕਿਹੜੀ ਗੱਲ ਹੋਈ। ਵੰਡ ਛਕਣਾ ਹੈ ਇਹ ਮੇਰੇ ਬਾਬੇ ਨੇ ਮੈਨੂੰ ਸਿਖਾਇਆ ਹੈ, ਮੈਂ ਆਪਣਾ ਦਸਵੰਧ ਕੱਢਣਾ ਹੈ, ਉਹ ਦਸਵੰਧ ਸਮੇਂ ਦਾ ਵੀ ਹੋ ਸਕਦਾ ਹੈ, ਉਹ ਦਸਵੰਧ ਮਾਇਆ ਦਾ ਵੀ ਹੋ ਸਕਦਾ ਹੈ, ਸਰੀਰ ਕਰਕੇ ਕੋਈ ਸੇਵਾ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਪੈਸੇ ਨਾਲ ਹੀ, ਪਦਾਰਥਾਂ ਨਾਲ ਹੀ, ਦਸਵੰਧ ਤੁਸੀਂ ਗਿਆਨ ਦੀ ਸੇਵਾ ਕਰਕੇ ਵੀ ਕਰ ਸਕਦੇ ਜੀ, ਕਿਸੇ ਨੂੰ ਗਿਆਨ ਦਾ ਚਾਨਣ ਦੇ ਸਕਦੇ ਜੀ, ਇਹ ਵਿਚਾਰ ਦੇ ਸਕਦੇ, ਸੇਵਾ ਕਰ ਸਕਦੇ ਜੀ, ਬਾਣੀ ਰਾਹੀਂ, ਸਿੱਖ ਇਤਿਹਾਸ ਰਾਹੀਂ ਆਪਣਾ ਸਮਾਂ ਦੂਸਰੇ ਵਾਸਤੇ ਲਾ ਸਕਦੇ ਜੀ, ਆਪਣਾ ਦਸਵੰਧ ਇਸ ਰਾਹੀਂ ਵੀ ਕੱਢਿਆ ਜਾ ਸਕਦਾ ਹੈ। ਤਾਂ ਮੈਂ ਬੇਨਤੀ ਕਰ ਰਿਹਾ ਸੀਗਾ, ਉਸ ਨੌਜਵਾਨ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦਾ ਸ਼ੁਕਰਾਨਾ ਕੀਤਾ ਔਰ ਸਹਿਜ ਪਾਠ ਆਰੰਭ ਕਰ ਲਿਆ।
ਅੰਮ੍ਰਿਤ ਦੀ ਦਾਤ ਲੈ ਕੇ ਸਿੰਘ ਸੱਜ ਗਿਆ ਔਰ ਮਾਂ ਬਾਪ ਨੂੰ ਕਹਿਣ ਲੱਗਾ ਕਿ ਇਸ ਦਿਨ ਨੂੰ ਸਹਿਜ ਪਾਠ ਦੇ ਭੋਗ ਪਾਏ ਜਾਣੇ ਨੇ, ਤੁਸੀਂ ਦਰਸ਼ਨ ਦੇਣ ਵਾਸਤੇ ਇੱਥੇ ਆਓ। ਜਦੋਂ ਮਾਂ ਬਾਪ ਆਏ ਤੇ ਉਸ ਵੇਲੇ ਗੁਰਤੇਜ ਸਿੰਘ ਦਾ ਜੀਵਨ ਬਦਲ ਚੁੱਕਾ ਸੀ। ਜਿਹੜਾ ਅਸੀਂ ਕਹਿੰਦੇ ਹਾਂ ਨਾ ਪੱਛਮੀ ਸੱਭਿਆਚਾਰ, ਕਰਤੂਤ ਪਸ਼ੂ ਕੀ ਮਾਨਸ ਜਾਤ, ਜਿਸ ਮਨੁੱਖ ਨੂੰ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ, ਉੱਥੇ ਤੇ ਮਾਂ ਦੇ ਬਰਥ ਸਰਟੀਫਿਕੇਟ, ਜਨਮ ਤਰੀਕ ਜਿਹੜੀ ਹੈ ਜਦੋਂ ਜਨਮ ਹੋਇਆ ਮਾਂ ਦਾ ਨਾਂ ਬਾਪ ਦਾ ਹੈ ਹੀ ਨਹੀਂ, ਲੇਕਿਨ ਮਾਂ ਨੇ ਕਈ ਵਿਆਹ ਕਰ ਲਏ, ਬੱਚੇ ਬਾਰੇ ਨਹੀਂ ਪਤਾ, ਹੋਰ ਬੱਚੇ ਨੂੰ ਮਾਂ ਬਾਰੇ ਨਹੀਂ ਪਤਾ, ਉਹਨਾਂ ਦਾ ਸੱਭਿਆਚਾਰ ਕੀ ਹੋਵੇਗਾ। ਅੱਜ ਜੇ ਪੱਛਮੀ ਲੋਕ, ਜੇ ਉਹ ਲੋਕ ਅੱਜ ਤੁਹਾਡੇ ਕੋਲ ਆ ਰਹੇ ਨੇ, ਤੁਹਾਡੇ ਕੋਲ ਬੜਾ ਵੱਡਾ ਅਮੀਰ ਵਿਰਸਾ ਹੈ, ਉਹ ਇਸ ਦਰ ਤੇ ਤਾਂ ਚੁੱਕੇ ਨੇ ਲੱਖਾਂ ਲੋਕ, ਗੋਰੇ ਲੋਕ, ਕਿਉਂਕਿ ਇੱਥੇ ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ, ਕਰੈਕਟਰ ਦੀ ਗੱਲ, ਆਚਰਣ ਦੀ ਗੱਲ, ਉੱਚੇ ਸੁੱਚੇ ਜੀਵਨ ਦੀ ਗੱਲ, ਇਹ ਗੁਰੂ ਨਾਨਕ ਦੇ ਘਰ ਵਿੱਚੋਂ ਮਿਲਦੀ ਹੈ, ਸਦਾਚਾਰਕ ਜੀਵਨ ਦੀ ਗੱਲ। ਕਦੀ ਪਰਜ਼ ਬਕ ਨੂੰ ਇਹ ਗੱਲ ਪੁੱਛੀ ਸੀਗੀ ਲਾਈਵ ਰੇਡੀਓ ਤੇ ਕਿ ਸਾਡੇ ਬੱਚੇ ਧਰਮੀ ਨਹੀਂ ਰਹੇ, ਚਰਚਾਂ ਖਾਲੀ ਹੋ ਗਈਆਂ ਨੇ, ਵਿਕ ਰਹੀਆਂ ਨੇ, ਸਾਡੇ ਬੱਚੇ ਧਰਮੀ ਕਿਵੇਂ ਹੋਣ। ਤਾਂ ਪਰਜ਼ ਬਕ ਨੇ ਇੱਕ ਗੱਲ ਸੱਚੀ ਆਖੀ ਸੀਗੀ, ਜਿਵੇਂ ਤੁਸੀਂ ਸਾਰੇ ਜਾਣਦੇ ਜੇ ਜੋਗੀ ਅੱਲਾ ਯਾਰ ਖਾਨ ਨੇ ਆਖਿਆ, ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ, ਜਿਤਨੀ ਵੀ ਤਾਰੀਫ ਹੋ ਉਹ ਗੋਬਿੰਦ ਕੀ ਕੰਮ ਹੈ। ਤੇ ਇਸਲਾਮ ਵਾਲਿਆਂ ਨੇ ਕਿਹਾ ਤੂੰ ਮਸਜਿਦ ਨਹੀਂ ਆ ਸਕਦਾ, ਸਾਰੀ ਉਮਰ ਜੋਗੀ ਅੱਲਾ ਯਾਰ ਖਾਂ ਘਰ ਹੀ ਨਮਾਜ਼ ਅਦਾ ਕੀਤੀ, ਔਰ ਆਖਰੀ ਸਮੇਂ ਤੇ ਜੋਗੀ ਅੱਲਾ ਯਾਰ ਖਾਂ ਨੂੰ 6-7 ਲੰਬੀਆਂ ਲੰਬੀਆਂ ਦਾੜੀਆਂ ਵਾਲੇ ਡੈਪੂਟੇਸ਼ਨ ਤੇ 7 ਕਾਜੀ ਗਏ, ਕਹਿਣ ਲੱਗੇ ਹਾਲੇ ਵੀ ਬਖਸ਼ਿਆ ਜਾਏਗਾ ਜੋਗੀ ਅੱਲਾ ਯਾਰ ਖਾਂ, ਹਾਲੇ ਵੀ ਤੌਬਾ ਕਰਦੇ ਆਪਣੇ ਗੁਨਾਹ ਕਬੂਲ ਕਰ ਲੈ ਕਿ ਦੁਨੀਆਂ ਦੇ ਉੱਤੇ ਮੁਹੰਮਦ ਸਾਹਿਬ ਹੀ ਇੱਕ ਹੈ, ਆਖਰੀ ਪੈਗੰਬਰ, ਉਸ ਤੋਂ ਬਾਅਦ ਕੋਈ ਨਹੀਂ। ਤੇ ਜੋਗੀ ਅੱਲਾ ਯਾਰ ਖਾਂ ਨੇ ਕਿਹਾ ਮੈਨੂੰ ਸਹਾਰਾ ਦਿਓ। ਬਜ਼ੁਰਗ ਸੀਗਾ, ਬੈਠ ਗਿਆ, ਕਹਿੰਦੇ ਕੀ ਗੱਲ ਆਖਦੇ ਜੇ, ਕਹਿੰਦੇ ਬਿਲਕੁਲ ਬਹਿਸ਼ਤ ਦੇ ਦਰਵਾਜ਼ੇ ਬੰਦ, ਤੇਰੇ ਵਾਸਤੇ ਖੁਦਾ ਦੇ ਘਰ ਦਰਵਾਜ਼ੇ, ਖੁਦਾ ਦੇ ਘਰ ਦੇ ਦਰਵਾਜ਼ੇ ਨਹੀਂ ਖੁੱਲਣਗੇ। ਜੋਗੀ ਅੱਲਾ ਯਾਰ ਖਾਂ ਕਹਿੰਦਾ ਜੇ ਇਸ ਖੁਦਾ ਦੀ ਗੱਲ ਕਰਦੇ ਜੇ, ਉਹ ਮੈਨੂੰ ਨਜ਼ਰ ਹੀ ਗੁਰੂ ਗੋਬਿੰਦ ਸਿੰਘ 'ਚ ਆਇਆ, ਉਹ ਖੁਦਾਈ ਨੂਰ, ਉਹ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚੋਂ ਦਰਸ਼ਨ ਕੀਤੇ ਨੇ, ਬਾਕੀ ਜੇ ਤੁਸੀਂ ਕਹਿੰਦੇ ਜੇ ਬਹਿਸ਼ਤ ਦੇ ਦਰਵਾਜ਼ੇ ਬੰਦ ਹੋ ਜਾਣਗੇ, ਮੈਂ ਨਹੀਂ ਜਾਣਦਾ ਉਹ ਖੁੱਲਣ ਜਾਂ ਨਾ ਖੁੱਲਣ, ਪਰ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਇਹ ਜੋਗੀ ਅੱਲਾ ਯਾਰ ਖਾਂ ਸੰਸਾਰ ਤੋਂ ਗਿਆ, ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਮਿਲੇਗੀ। ਮੈਂ ਇਹ ਸੱਚ ਕਹਿ ਕੇ ਗਿਆ, ਇਹ ਮੈਂ ਇਹਨਾਂ ਸ਼ਬਦਾਂ ਨੂੰ ਬਦਲ ਨਹੀਂ ਸਕਦਾ। ਪਰਜ਼ ਬਕ ਨੇ ਆਖਿਆ ਸੀਗਾ ਕਿ ਦੁਨੀਆਂ ਦੇ ਲੋਕੋ ਉਹਦੀ ਲਿਖਤ ਵੀ ਹੈ ਲਾਇਬ੍ਰੇਰੀਆਂ ਦੇ ਵਿੱਚ, ਵਰਡ ਦਾ ਇਤਿਹਾਸ ਉਹਨੇ ਲਿਖਿਆ, ਵਰਡ ਦੇ ਧਰਮਾਂ ਬਾਰੇ ਲਿਖਿਆ। ਜਦੋਂ ਸਾਰੇ ਧਾਰਮਿਕ ਗ੍ਰੰਥ ਸਾਇਲੈਂਟ ਹੋ ਜਾਣਗੇ, ਜਦੋਂ ਦੁਨੀਆਂ ਨੂੰ ਉਪਦੇਸ਼ ਫਿਰ ਵੀ ਚਾਹੀਦਾ ਹੋਵੇਗਾ, ਫਿਰ ਸਾਰੀ ਦੁਨੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਏਗੀ। ਜੇ ਸਾਰੇ ਸੰਸਾਰ ਦੇ ਧਾਰਮਿਕ ਧਰਮ ਇੱਕ ਹੋ ਜਾਣਗੇ ਤੇ ਕਿਸੇ ਇੱਕ ਧਾਰਮਿਕ ਗ੍ਰੰਥ ਦੀ ਚੋਣ ਕਰਨੀ ਹੋਵੇਗੀ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਪਰਜ਼ ਬਕ ਨੇ ਆਖਿਆ ਯੂਰਪ ਦੇ ਲੋਕੋ, ਜੇ ਸਦਾਚਾਰਕ ਜੀਵਨ ਚਾਹੁੰਦੇ ਜੇ ਧਰਮੀ ਆਪਣੇ ਬੱਚਿਆਂ ਨੂੰ ਬਣਾਉਣਾ ਚਾਹੁੰਦੇ ਜੇ ਕਿ ਮਾਂ ਬਾਪ ਦੀ ਇੱਜ਼ਤ ਕਰਨ, ਸਤਿਕਾਰ ਕਰਨ, ਅੱਜ ਅਸੀਂ ਵੀ ਭੁੱਲ ਗਏ ਕਿਤੇ ਨਾ ਕਿਤੇ। ਅੱਜ ਬਜ਼ੁਰਗ ਦੁਖੀ ਨੇ, ਅੱਜ ਦੇਖਦਾ ਉਹ ਪਿਆਰ ਮੁਹੱਬਤ ਬੱਚਿਆਂ ਕੋਲੋਂ ਨਹੀਂ ਮਿਲਦਾ। ਅਸੀਂ ਜਾਣਦੇ ਹਾਂ ਬਾਹਰ ਮਾਂ ਬਾਪ ਵਾਸਤੇ ਬਕਾਇਦਾ ਨੌਕਰ ਚੱਕ ਰੱਖੇ ਹੋਏ ਨੇ, ਬਕਾਇਦਾ ਇੱਕ ਨਰਸ ਆਉਂਦੀ ਹੈ, ਲੇਕਿਨ ਬੱਚਿਆਂ ਕੋਲ ਸਾਰੇ ਦਿਨ ਵਿੱਚ ਟਾਈਮ ਨਹੀਂ ਹੁੰਦਾ ਕਿ ਬਾਪ ਨੂੰ ਜਾ ਕੇ ਪੁੱਛ ਹੀ ਲਈਏ ਕਿ ਉਸਦਾ ਕੀ ਹਾਲ ਚਾਲ ਹੈ। ਉਹ ਤਾਂ ਵੈਸੇ ਹੀ ਉਹਦੀ ਸਿਹਤ ਠੀਕ ਹੋ ਜਾਂਦੀ, ਇੱਕ ਵਾਰੀ ਬੱਚਾ ਪੁੱਛ ਲਏ ਕਿ ਪਿਤਾ ਜੀ ਕੀ ਹਾਲ ਤੁਹਾਡਾ, ਬਾਪੂ ਨੂੰ ਪੁੱਛ ਲਏ, ਮਾਂ ਨੂੰ ਪੁੱਛ ਲਏ, ਬੇਬੇ ਨੂੰ ਪੁੱਛ ਲਏ, ਉਹਨੂੰ ਤਾਂ ਦੁੱਖ ਕੋਈ ਨਹੀਂ ਰਹਿੰਦਾ। ਕਿਤੇ ਸਾਡੀ ਵੀ ਗਲਤੀ ਹੈ ਕਿ ਅਸੀਂ ਜੇ ਯੂਰਪ ਦੇ ਵਿੱਚ ਇਹ ਗੱਲ 1972 ਵਿੱਚ ਉੱਠੀ ਸੀਗੀ, ਪਰਜ਼ ਬਕ ਦੇ ਕੋਲ ਸਾਡੇ ਬੱਚੇ ਧਰਮੀ ਨਹੀਂ ਰਹੇ, ਸਾਡੇ ਬੱਚੇ ਮਾਂ ਬਾਪ ਦਾ ਸਤਿਕਾਰ ਨਹੀਂ ਕਰਦੇ, ਸਦਾਚਾਰਕ ਜੀਵਨ ਨਹੀਂ, ਤੇ ਪਰਜ਼ ਬਕ ਨੇ ਆਖਿਆ
ਯੂਰਪ ਦੇ ਲੋਕਾਂ ਨੂੰ ਆਖਿਆ ਜੇ ਅਸੀਂ ਆਪਣੇ ਬੱਚਿਆਂ ਨੂੰ ਧਰਮੀ ਦੇਖਣਾ ਚਾਹੁੰਦੇ ਹਾਂ, ਜੇ ਅਸੀਂ ਸੋਚਦੇ ਹਾਂ ਕਿ ਸਾਡੇ ਬੱਚਿਆਂ ਦੇ ਕੋਲ ਇੱਕ ਚੰਗਾ ਸਦਾਚਾਰਕ ਜੀਵਨ ਹੋਵੇ ਤੇ ਪ੍ਰਾਇਮਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਜਿਹੜੀ ਹੈ ਉਹ ਬੱਚਿਆਂ ਨੂੰ ਦੇ ਦੇਣੀ ਚਾਹੀਦੀ ਹੈ। ਪ੍ਰਾਇਮਰੀ ਦੇ ਵਿੱਚ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ, ਤੇ ਉੱਥੇ ਲਾਈਨਾਂ ਜਾਮ ਹੋ ਗਈਆਂ ਔਰ ਕਿਹਾ ਗਿਆ ਪਰਜ਼ ਬਕ ਯੂ ਆਰ ਰੋਂਗ, ਤੂੰ ਝੂਠ ਬੋਲ ਰਹੀ ਆ, ਗਲਤ ਬੋਲ ਰਹੀ ਆ, ਮਾਫ਼ੀ ਮੰਗ। ਈਸਾਈ ਧਰਮ ਦੁਨੀਆਂ ਦੇ ਉੱਤੇ ਪੀਸ ਆਫ ਵਰਲਡ, ਵਿਸ਼ਵ ਦੀ ਸ਼ਾਂਤੀ ਕੇਵਲ ਪ੍ਰਭੂ ਯਸੂ ਦੀਆਂ ਸਿੱਖਿਆਵਾਂ ਨਾਲ ਹੋ ਸਕਦੀ ਹੈ। ਉੱਚਾ ਸੁੱਚਾ ਜੀਵਨ ਜਿਹੜਾ ਹੈ ਪ੍ਰਭੂ ਯਸੂ ਦੀਆਂ ਸਿੱਖਿਆਵਾਂ ਨਾਲ, ਕਹਿੰਦੇ ਨਹੀਂ ਸੱਚ ਹੈ। ਅੱਜ ਮੈਂ ਸੰਸਾਰ ਤੋਂ ਚਲੀ ਜਾਵਾਂ ਪਰ ਮੇਰੀ ਲਿਖਤ ਇਹ ਗਵਾਹ ਹੋਵੇਗੀ ਕਿ ਜੇ ਸੰਸਾਰ ਨੂੰ ਉੱਚੇ ਸੁੱਚੇ ਜੀਵਨ ਦੀ ਲੋੜ ਪਈ, ਸਦਾਚਾਰਕ ਜੀਵਨ ਦੀ ਲੋੜ ਪਈ, ਤਾਂ ਉਹ ਕੇਵਲ ਤਾਂ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਹੈ। ਤੇ ਅੱਜ ਸਾਨੂੰ ਵੀ ਲੋੜ ਹੈ। ਆਹ ਜਿਹੜੀ ਇੰਨਾ ਲੰਮਾ ਸਮਾਂ ਮੈਂ ਵਿਚਾਰ ਕੀਤੀ, ਇਹਦਾ ਨਿਚੋੜ ਇੰਨਾ ਹੀ ਹੈ ਕਿ ਤੁਸੀਂ ਅੱਜ ਤੋਂ ਬਾਅਦ ਆਪਣੇ ਘਰ ਵਿੱਚ ਬੈਠ ਕੇ ਗੁਰੂ ਬਾਬੇ ਨਾਨਕ ਦੀ ਉਹ ਖੂਬਸੂਰਤ ਵਿਚਾਰਧਾਰਾ ਜਿਹੜੀ ਭਾਈ ਗੁਰਦਾਸ ਜੀ ਨੇ ਬਚਨ ਕੀਤੇ ਉਹ ਕਹਿ ਕੇ ਫਿਰ ਸਮਾਪਤੀ ਕਰੀਏ, ਮਿਲ ਕੇ ਸਾਰੇ ਹੀ ਪੜ੍ਹਨ ਦਾ ਯਤਨ ਕਰੀਏ ਜੀ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਘਰ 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 ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ। ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਵਸੋਆ। ਬਸ ਅੱਜ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਦਾਸ ਇਹੋ ਹੀ ਮੰਗਦਾ ਆਪ ਜੀ ਦੇ ਕੋਲੋਂ, ਆਪਣਾ ਪੋਤਰਾ ਨਾ ਨਾ ਬੈਠੇ ਤੇ ਗਵਾਂਢੀ ਦੇ ਪੋਤਰੇ ਨੂੰ ਜਪਜੀ ਸਾਹਿਬ ਦੇ ਦਿਓ, ਤੁਹਾਡੇ ਪੋਤਰੇ ਕੋਲ ਵੀ ਆ ਜਾਏਗੀ। ਇੱਕ ਵਾਰੀ ਯਤਨ ਕਰਕੇ ਦੇਖੋ, ਇੱਕ ਵਾਰੀ ਹਿੰਮਤ ਕਰਕੇ ਦੇਖੋ। ਜੇ ਅੱਜ ਤੁਹਾਡੇ ਬੱਚੇ ਪੋਤਰੇ ਪੋਤਰੀਆਂ ਬੀਜੀ ਨੇ, ਉਹਨਾਂ ਕੋਲ ਟਿਊਸ਼ਨ ਹੈ, ਉਹਨਾਂ ਕੋਲ ਸਭ ਕੁਝ ਹੈ, ਮੈਂ ਕਹਿੰਦਾ 8 ਮਿੰਟ, 5 ਮਿੰਟ, 2 ਮਿੰਟ ਆਪਣੇ ਬੱਚਿਆਂ ਲਈ ਕੱਢੋ। ਮੂਲ ਮੰਤਰ ਕਰੋ, ਗੁਰੂ ਮੰਤਰ ਦਾ ਜਾਪ ਕਰੋ, ਬੱਚਿਆਂ ਨੂੰ ਅੱਜ ਸਾਖੀ ਨਹੀਂ ਤੇ ਹਫ਼ਤੇ ਬਾਅਦ ਸ਼ੁਰੂ ਕਰ ਦਿਓ ਇੱਕ ਇੱਕ ਦੱਸਣੀ। ਇਹ ਯਤਨ ਕਰੀਏ ਸਾਰੇ, ਇਹ ਆਇਆ ਸਫਲਾ ਤਾਂ ਹੋਵੇਗਾ ਜੇ ਅਸੀਂ ਇਹ ਯਤਨ ਆਰੰਭ ਕਰੀਏ। ਔਰ ਭਾਈ ਗੁਰਤੇਜ ਸਿੰਘ ਜੀ ਨੇ ਆਪਣੇ ਮਾਂ ਬਾਪ ਨੂੰ ਲਿਖਿਆ ਕਿ ਇਸ ਦਿਨ ਨੂੰ ਸਹਿਜ ਪਾਠ ਦੇ ਭੋਗ ਪਾਏ ਜਾਣੇ ਆ। ਔਰ ਮਾਂ ਬਾਪ ਆ ਗਏ ਔਰ ਹੈਰਾਨ ਹੋ ਗਏ, ਇਹਦਾ ਤਾਂ ਜੀਵਨ ਬਦਲਿਆ ਹੋਇਆ, ਇਹਦੇ ਕੋਲ ਤਾਂ ਉੱਚਾ ਸੁੱਚਾ ਜੀਵਨ ਹੈ। ਲੋਕ ਕਿਵੇਂ ਭਾਈ ਗੁਰਦੇਵ ਸਿੰਘ ਦੇ ਅੱਗੇ ਝੁੱਕ ਝੁੱਕ ਕੇ ਸਲਾਮ ਕਰ ਰਹੇ ਨੇ। ਆ ਬੱਚੀ ਸੀਗੀ, ਆਰੀਆ ਸਮਾਜੀ ਕਾਲਜ ਸੀਗਾ ਇੱਕ, ਸ਼ਾਂਤੀ ਦੇਵੀ ਮਹਿਲਾ ਕਾਲਜ ਦੀਨਾ ਨਗਰ। ਅਸੀਂ ਸਹਿਜ ਪਾਠ ਆਰੰਭ ਕਰਾਏ, ਸ਼ਿਵਾਨੀ ਨਾਂ ਦੀ ਬੱਚੀ, ਉਹਦਾ ਪਿਆਰ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੰਨਾ ਵੱਧ ਗਿਆ ਕਿ ਜਦੋਂ ਸਹਿਜ ਪਾਠ ਸੰਪੂਰਨ ਹੋਇਆ ਉਹਦਾ ਮਨ ਬਣਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਬਣਨਾ, ਮੈਂ ਅਮਰ ਦੀ ਦਾਤ ਲੈਣੀ। ਜਦੋਂ ਉਹਨੇ ਘਰ ਗੱਲ ਕੀਤੀ ਤੇ ਆਗਿਆ ਨਹੀਂ ਮਿਲੀ, ਬੱਚੀ ਨੇ ਮਨੋਰੋਗ ਲਾ ਲਿਆ ਕਿ ਮੈਂ ਇਸ ਜੀਵਨ ਵਿੱਚ ਕੀ ਮੈਂ ਸਿੱਖ ਨਹੀਂ ਬਣ ਸਕਦੀ। ਬੜੀ ਦੁੱਖ ਵਾਲੀ ਗੱਲ। ਆਖਰ ਤੁਹਾਨੂੰ ਪਤਾ ਹੈ ਕਿ ਮਾਂ ਬਾਪ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇਖ ਸਕਦੇ। ਉਹਨਾਂ ਨੇ ਉੱਥੇ ਹੈੱਡ ਲਾਇਬ੍ਰੇਰੀ ਆ ਮੈਡਮ ਹਰਦੀਪ ਕੌਰ ਨੂੰ ਦੱਸਿਆ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ 5 ਸਿੰਘ ਏ ਔਰ ਜਾਂਦੇ ਹਾਂ, ਅਸੀਂ ਵਧਾਈ ਦਿੱਤੀ ਕਿ ਤੁਸੀਂ ਧੰਤਾ ਦੇ ਯੋਗ ਜੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਵਿਰਾਸਤ ਜਿਹੜੀ ਹੈ ਇਹ ਪੂਰੇ ਭਾਰਤ ਵਾਸਤੇ ਹੈ, ਪੂਰੀ ਮਨੁੱਖਤਾ ਵਾਸਤੇ ਹੈ। ਇੱਥੇ ਤੇ ਅਸੀਂ ਕਬਜ਼ਾ ਹੀ ਕਰਕੇ ਬੈਠੇ ਹਾਂ ਧੀਰ ਮੱਲੀਏ ਵਾਂਗੂ ਕਿ ਗੁਰਦੁਆਰੇ ਸਾਹਿਬ ਹੀ ਉਪਦੇਸ਼ ਕਰਨਾ। ਕਦੀ ਕੋਈ ਗੁਰਪੁਰਬ ਗੁਰੂ ਹਰਿ ਸਾਹਿਬ ਜੀ ਦਾ, ਬਾਲਾ ਪ੍ਰੀਤਮ ਦਾ, ਕਦੀ ਬੱਚਿਆਂ 'ਚ ਮਨਾ ਕੇ ਆਈਏ, ਉੱਥੇ ਸੇਵਾ ਕਰਕੇ ਆਈਏ। ਅਸੀਂ ਕੈਂਪ ਲਾਉਂਦੇ ਹਾਂ ਛੱਤੀਸਗੜ੍ਹ ਉੜੀਸਾ, ਅਤੇ ਅਸੀਂ ਆਪਣੇ ਇੱਕ ਦਿਨ ਵਾਸਤੇ ਸਾਰੇ ਬੱਚੇ ਸੰਗਤ ਔਰ ਰਸਦ ਪਾਣੀ ਲੈ ਕੇ ਡੇਰਿਆਂ ਵਿੱਚ, ਟਾਂਡਿਆਂ ਵਿੱਚ, ਜਿੱਥੇ ਗਰੀਬ ਲੋਕ ਨੇ ਉਹਨਾਂ ਨਾਲ ਸਾਰਾ ਦਿਨ ਰਹਿਣਾ, ਉਹਨਾਂ ਦਾ ਕਲਚਰ ਵੇਖਣਾ, ਉੱਥੇ ਹੀ 2-3 ਟਾਈਮ ਦਾ ਲੰਗਰ, ਬੱਚਿਆਂ ਨੂੰ ਸੇਵਾ। ਇਹ ਤੁਸੀਂ ਸੇਵਾ ਕਰ ਦਿੱਤੀ,
ਵੰਡ ਛਕਣ ਦੀ ਗੱਲ ਹੋ ਗਈ ਤੇ ਇਹ ਤਾਂ ਇੰਪਲੀਮੈਂਟ ਹੋਵੇਗੀ ਜੇ ਬੱਚਿਆਂ ਤੱਕ ਜਾਵੇਗੀ। ਤੁਸੀਂ ਦਸਵੰਦ ਦੇਤਾ, ਲੰਗਰ ਚ ਦੇਤਾ, ਵਰਤਾਇਆ ਵੀ ਗਿਆ, ਜੇ ਬੱਚਿਆਂ ਨਾਲ ਕਰੋਗੇ ਬੱਚਿਆਂ ਨੂੰ ਸਮਝ ਆਵੇਗੀ, ਬੱਚਿਆਂ ਨੂੰ ਪਤਾ ਹੋਵੇਗਾ ਇਹ ਵਿਰਸਾ। ਉਹ ਸਿਖਾਇਆ ਜਾਂਦਾ ਸੀਗਾ ਸਾਡੇ ਵਡੇਰਿਆਂ ਵੱਲੋਂ, ਪਹਿਲਾਂ ਕੋਈ ਆਇਆ ਉਹਨੂੰ ਆਪਣੇ ਬੱਚੇ ਦੇ ਹੱਥੋਂ ਦਬਾਉਣਾ, ਸਾਰਾ ਕੁਝ ਕਰਨਾ, ਉਹ ਕੀਤਾ ਜਾਂਦਾ, ਅੱਜ ਵੀ ਦੱਸਿਆ ਜਾਂਦਾ ਉੱਥੇ ਯਤਨ। ਅਸੀਂ ਗੁਰਮਤਿ ਕੈਂਪ ਦੇ ਵਿੱਚ ਬੱਚਿਆਂ ਲਈ ਆਊਟਿੰਗ ਵੀ ਦਿੰਦੇ ਹਾਂ, ਲੇਕਿਨ ਇੱਕ ਦਿਨ ਸੇਵਾ ਦਾ ਕਨਸੈਪਟ ਦੱਸਣ ਵਾਸਤੇ ਉਹਨਾਂ ਲੋਕਾਂ ਵਿੱਚ ਜਾਂਦੇ ਹਾਂ। ਉਹਨਾਂ ਬੱਚਿਆਂ ਦੀਆਂ ਕੀ ਲੋੜਾਂ ਨੇ, ਉਹਨਾਂ ਦੇ ਪੈਰ ਵਿੱਚ ਜੁੱਤੀ ਨਹੀਂ, ਉਹਨਾਂ ਦੇ ਤਨ ਤੇ ਕੱਪੜਾ ਨਹੀਂ, ਲੇਕਿਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਅੱਜ ਵੀ ਸੰਭਾਲਿਆ ਹੋਇਆ। ਉਹ ਆਪਣੀ ਬੋਲੀ ਵਿੱਚ ਕਹਿੰਦੇ ਨੇ, ਜਿਸ ਘਰ ਨਾਨਕ ਪੂਜਾ ਉਸ ਘਰ ਦੇਵ ਨਾ ਦੂਜਾ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕੱਲ ਰਾਖੀ ਮੇਰੀ ਪਤਾ ਲੱਗਦਾ। ਉਹ ਮਾਣ ਕਰਦੇ ਨੇ, ਭਾਵੇਂ ਉਹਨਾਂ ਕੋਲ ਕੁਝ ਨਹੀਂ, ਪਦਾਰਥ ਨਹੀਂ, ਜੇ ਚਾਰ ਬੱਚੇ ਨੇ ਘਰ ਵਿੱਚ ਰਹਿਣ ਵਾਸਤੇ ਜਗ੍ਹਾ ਨਹੀਂ, ਲੇਕਿਨ ਮਾਂ ਨੂੰ ਮਾਣ ਹੈ ਕਿ ਚਾਰੇ ਮੈਂ ਸਿੱਖ ਰੱਖੇ ਨੇ, ਚਾਰੇ ਸਾਬਤ ਸੂਰਤ ਨੇ, ਸਿੱਖੀ ਵਿੱਚ ਨੇ ਪੂਰੇ। ਤਾਂ ਅਸੀਂ ਬੱਚਿਆਂ ਨੂੰ ਦੱਸਣਾ ਇਹ ਸਾਰੀ ਗੱਲ, ਇਹ ਜੀਵਨ ਬਾਰੇ ਦੱਸਣਾ। ਗੁਰੂ ਸਾਹਿਬ ਜੀ ਰਹਿਮਤ ਕਰਨ, ਕਿਰਪਾ ਕਰਨ, ਇਹ ਸਾਰੀ ਅੱਜ ਵਿਚਾਰ ਦਾ ਨਿਚੋੜ ਇਹ ਹੈ ਕਿ ਜੇ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਦਾ ਪਾਤਰ, ਬਖਸ਼ਿਸ਼ਾਂ ਦੇ ਪਾਤਰ ਬਣਨਾ ਚਾਹੁੰਦੇ ਹਾਂ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਸਾਲ ਵਿੱਚ ਭਗਤ ਪੂਰਨ ਸਿੰਘ ਜੀ ਨੇ ਆਖਿਆ ਸੀਗਾ, ਉੱਥੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਿੱਥੇ ਨਤਮਸਤਕ ਹੋਣਾ ਹੈ, ਉੱਥੇ ਬਰਤਨਾਂ ਦੀ ਸੇਵਾ, ਹੋਰ ਸੇਵਾ ਆਪਣੇ ਬੱਚਿਆਂ ਨਾਲ ਕਰਿਆ ਕਰੀਏ। ਔਰ ਇਸ ਤੋਂ ਇਲਾਵਾ ਪਿੰਗਲਵਾੜੇ ਜਾ ਕੇ ਜ਼ਰੂਰ, ਜਿਹੜੀ ਦੇਣ ਆ ਸਿੱਖ ਧਰਮ ਦੀ, ਐਡੀ ਵੱਡੀ ਸੰਸਥਾ ਜਿਹਨੂੰ ਸੰਸਾਰ ਪੱਧਰ ਤੇ ਅਸੀਂ ਖੜ ਨਹੀਂ ਸਕੇ, ਇਹਦਾ ਅਫਸੋਸ ਰਹੇਗਾ। ਭਗਤ ਪੂਰਨ ਸਿੰਘ ਦੀ ਦੇਣ ਬਹੁਤ ਵੱਡੀ ਸੀਗੀ। ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਤੁਹਾਡੇ ਬੱਚੇ ਬੱਚੀਆਂ ਪੜ੍ਹ ਕੇ ਵਿਦਿਆ ਦੀ ਦਾਤ ਲੈ ਕੇ ਉੱਚੇ ਅਹੁਦਿਆਂ ਤੇ ਜਾਣ। ਔਰ ਜਿਸ ਤਰ੍ਹਾਂ ਉਹ ਬੱਚੀ ਸ਼ਿਵਾਨੀ ਜਿਹੜੀ ਸੀਗੀ, ਉਸਨੇ ਪਰਿਵਾਰ ਨੇ ਫੈਸਲਾ ਕਰ ਲਿਆ ਕਿ ਅੰਮ੍ਰਿਤ ਛਕ ਲਏ, ਉਸਨੇ ਅੰਮ੍ਰਿਤ ਵੀ ਛਕਿਆ, ਗੁਰੂ ਵਾਲੀ ਵੀ ਬਣ ਗਈ। ਔਰ ਉਸਨੇ ਇੱਕ ਗੱਲ ਆਖੀ ਜਿਹੜਾ ਸਿੱਖ ਸਮਾਜ ਵਾਸਤੇ ਮੈਸੇਜ ਹੈ, ਉਹ ਇਹ ਸੀਗੀ ਕਿ ਮੈਂ ਇਹ ਬਾਣਾ ਇਸ ਕਰਕੇ ਪਾਇਆ ਕਿ ਜਦੋਂ ਮੈਂ ਕੱਲ੍ਹ ਘਰ ਤੋਂ ਸਕੂਲ ਕਾਲਜ ਵਾਲੇ ਪਾਸੇ ਜਾਵਾਂ ਤੇ ਮੇਰੇ ਵੱਲ ਦੇਖ ਕੇ ਕਿਸੇ ਨੂੰ ਗੁਰੂ ਚੇਤੇ ਆਵੇ, ਮੇਰੇ ਵੱਲ ਵੇਖ ਕੇ ਕਿਸੇ ਦੇ ਅੰਦਰ ਵਿਕਾਰ ਨਾ ਆਉਣ। ਮੈਂ ਸਾਰੀ ਉਮਰ ਸ਼ਿਵਾਨੀ ਰਹਿਣਾ ਸੀਗਾ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਧੀ ਬਣ ਕਰਕੇ ਅੱਜ ਬਚਪਨ ਵਿੱਚ ਮੇਰੇ ਨਾਮ ਦੇ ਨਾਲ ਬੀਬੀ ਹਰਸਿਮਰਨ ਕੌਰ ਲੱਗ ਗਿਆ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਰਹਿਮਤ ਕਰਨ, ਇਹ ਸਾਰੀਆਂ ਵਿਚਾਰਾਂ ਨੂੰ ਇੱਥੇ ਸੰਕੋਚਦੇ ਹੋਏ, ਗੁਰੂ ਰਾਮਦਾਸ ਮਹਾਰਾਜ ਜੀ ਦੀ ਮਹਿਮਾ ਬੜੀ ਵੱਡੀ ਹੈ, ਉਹ ਗਾਈ ਨਹੀਂ ਜਾ ਸਕਦੀ, ਵੱਡੇ ਦੀਆਂ ਵਿਚਾਰਾਂ ਅਧੂਰੇ ਨਹੀਂ ਕਰ ਸਕਦੇ, ਪੂਰੇ ਦੀ ਵਿਚਾਰਾਂ ਅਧੂਰੇ ਕਰ ਵੀ ਨਹੀਂ ਸਕਦੇ। ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਕਰ, ਕੀਤੀਆਂ ਹੋਈਆਂ ਵਿਚਾਰਾਂ ਉਹਦੀਆਂ ਹੋਈਆਂ ਭੁੱਲਾਂ ਦੀ ਮਾਫ਼ੀ। ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਤੁਹਾਡੇ ਬੱਚੇ ਉੱਚੇ ਅਹੁਦਿਆਂ ਤੇ ਪਦਵੀਆਂ ਤੇ ਜਾ ਕੇ ਤੁਹਾਡਾ ਮਾਣ ਸਤਿਕਾਰ ਹੋਰ ਵਧਾਉਣ, ਇਹਨੀਆਂ ਬੇਨਤੀਆਂ ਪ੍ਰਵਾਨ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ।